संगद दुख निकंदन अमरदास गोर हृदय त्याम हृदय त्याम श्री गुरु रामदास गुण गाव श्री अर्जन विघ्नन के नाशक विघ्नन के नाशक श्री हर गोविंद शुभ सुमत प्रकाशक श्री हर राय नमो कर जोरी नमो कर जोरी गुरु हर कृष्ण मनाय बहोरी गुरु तेग बहादुर परम कृपाला परम कृपाला श्री गुरु गोविंद सिंह विशाला गुरु तेग बहादुर परम कृपाला परम कृपाला श्री गुरु गोविंद सिंह विशाला तरों धरा पर पुन पुन सीसा जी पुन पुन सीसा बंद हो बार बार जगदीशा श्री गुर शब्द कमाए जिन जीते पंच बेकार तेन संतन को बंदना सिर चरणन पर धार एकंकारा सतगुरु तेह प्रसाद सच होए वाहे गुरु जी की फतेह बिघ्न विनाशन सोए हजूर सतगुरु गरीब नवाज जी दी पावन पवित्र चरण शरण हाजरी दे अंदर सुभाई मन संगत जी आप जी बड़े प्यार नाल मालक सतगुरु जी दी पवित्र पावन हाजरी विच सज के बैठे हो घर बाहर तेरा परवासा तू जन कै है संग इस संसार विच विरले लोक ने जेड़े परमेश्वर नू अपने अंग संग समझदे ने परमेश्वर नू अंग संग ओ समझणगे सात संगत जी जेड़े उहदा नाम जपदे जिन्हां नू महसूस हुंदा है दूजा उहनू अंग संग नहीं समझ सकता जी है वो सार हर एक दे अंग संग ही है अंग संग दा की अर्थ हुंदा है आपां इस शब्द नू ध्यान नाल वाचीए जी तू जन कै है संग बहुत बार शब्द ऐसा वरत्या जांदा है जी गुरु अंग संग रहे अंग संग दा की अर्थ है आपां इत्थे जिन्ने बैठे हाँ अपने अंग अपने नाल लै के आए हैं जी साडे अंग साडे नाल है अंग की है पार्ट्स ऑफ बॉडी हाथ साडा घर नहीं रह गया जी बे हाथ आखे भी भाई तू गुरु घर हो ते मेरी कोई गल नहीं मैं कल नू जावांगा जिस तरह मनुख दे शरीर दे अंग मनुख दे नाल रहिंदे है एक तंदुरुस्त मनुख दे नाल रहिंदे है उस तरह भजन करन वाले दे नाल सतगुरु संग रहिंदे है जी घर बाहर तेरा परवासा तू जन कै है संग
सतगुरु जी दे अगे अरदास करिए, बड़ा नाम जपिए। महाराज साढ़े गरीबां ते मेहर करो, सानू अंग संगता महसूस होवे जी। सतगुरु जी मेहर करन, प्यार नाल फतेह बुलाओ जी। वाहिगुरु जी का खालसा, वाहिगुरु जी की फतेह। माता जी, माता जीतो जी, जिन्हां दे विआह पुरब की कथा दा संगत ने बड़े चाह नाल प्रसंग सुनिया सीगा, गुरु के लाहौर विच माता जीतो जी का विआह आनंद कारज गुरु कलगीधर साहब सच्चे पातशाह जी दे नाल होया। गुरु घर विच अथाह सेवा करके, निम्रता दे नाल सेवा करके, प्यार नाल सेवा करके, हिरदे विचों साध संगत जी पूर्ण तौर ते प्रेम वसा के माता जी गुरु घर दे सेवा करदे ने, ते माता जी ने शरीर त्यागया जी। वह भी सारा प्रसंग सुनिया। मैं एक मिनट की गल कह के अगला प्रसंग आरंभ करांगा। माता जी भजन करन दे सन, माता जी तो जी बंदगी करन दे, ते माता जी नूं आउण वाला समा सारा वेख गया जी। साहिबजादियां दियां जदों शहीदियां माता जी ने वेखियां, ते महाराज ने कलगीधर जी नूं बेनती कीती, महाराज आउण वाला समा भाणे बड़े वरतने ने, तुसी किरपा करो, तुसी समर्थ हो, तुसी भाणा बदल दिओ। महाराज कहिंदे जीतो जी पुत्तरां दा मोह छड्ड दिओ, भाणा तां इसे तरहां रहेगा, बाकी तुसी शरीर त्याग सकदे हो। धन माता जी, माता जीतो जी ने शरीर त्यागिया। निर्मल जोत तिन प्राणियां, वो ये चल है जन्म सवार जियो। जिन्हां दे अंदर रब दे नाम दी जोत जग गई है, वो फिर अपना जन्म सवार के जांदे है। गज के आखो वाहेगुरु, वाहेगुरु। जन्म नू सवारना ते बिगाड़ना ये बंदे दे जतना दे उत्ते डिपेंड है। बंदा जतन करे मैं चंगे पासे जाना है, साध संगत जी रब इन्ना भी कठोर नहीं हैगा भी बंदे उत्ते दया नहीं करू, रब दया नहीं करेगा। बड़े बड़े माड़े लेख सिद्धे हो जाते हैं, माड़िया किस्मत रब का नाम जपया मिट जांदियां ने, बदल जांदियां ने, जन्म सवार के चले जाते ने। निर्मल जोत तिन प्राणिया, ओए चले जन्म सवार जियो, ओए चले जन्म सवार जियो। जपो निर्मल जोत तिन प्राणिया, ओए चले जन्म सवार जियो, ओए चले जन्म सवार जियो। केड़े जेड़े उस निर्मल जोत नाल जुड़ गए जी, जेड़े रब नाल जुड़ गए, वो फिर अपना जन्म सवार के जांदे है। कहो प्रेम नाल, निर्मल जोत तिन प्राणिया, ओए चले जन्म सवार जियो, ओए चले जन्म सवार जियो। निर्मल जोत तिन प्राणिया, ओए चले जन्म सवार जियो, ओए चले जन्म सवार जियो। महाराज कहिंदे अपना जन्म सवार लेंदे है। जो अन दिन हिरदै हर नाम त्यावै, सब जन्म तिन्हां का सफल भया। माता जी ने अपना जन्म सवार के चले गए। जाना ते सब नहीं है जी, केड़ा है जेड़ा जाएगा नहीं, पर कई साध संगत अपने जीवन नूं बिगाड़ के जांदे, कई सवार के जांदे है, सवार के जांदे है। इसे करके महाराज कहिंदे ना गुरमुख जन्म सवार, दरग है चलिया सच्ची दरग है जाए सच्चा पिड़ मलिया। गुरमुख बंदे अपने जन्म नूं सवार के साध संगत दरगाह विच चले जांदे है। इसे करके महाराज कहिंदे अपन हथी अपना आपे ही काज सवारी है, अपने हत्थां नाल आपे ही अपना काम सवार लो। की
ਰੱਬ ਦਾ ਭਜਨ ਕੀਤਾ ਜਾਵੇ, ਜਿੰਨਾ ਹੋ ਸਕੇ ਓਨਾ ਕੀਤਾ ਜਾਵੇ। ਨਹੀਂ ਤਾਂ ਖਾਲਸਾ ਜੀ, ਘੱਟ ਤੋਂ ਘੱਟ ਨਹੀਂ ਨਿਤਨੇਮ ਰਹਿਰਾਜ ਸਾਹਿਬ ਜੀ ਦਾ ਪਾਠ, ਸੋਹਿਲਾ ਜੀ ਦਾ ਪਾਠ, ਇਹ ਤਾਂ ਬੰਦਾ ਕਰੇ ਜੀ, ਕੋਈ ਨਾ ਕੋਈ ਭਲਾ ਹੋਏਗਾ। ਧੰਨ ਮਾਤਾ ਜੀ, ਮਾਤਾ ਜੀ ਤੋਂ ਜੀ ਨੇ ਸਰੀਰ ਤਿਆਗਿਆ ਅਤੇ ਮਾਤਾ ਜੀ ਦੇ ਜਾਣ ਉੱਤੇ ਸਾਰੇ ਖਾਲਸੇ ਨੇ ਬੈਰਾਗ ਕੀਤਾ। ਮਹਾਰਾਜ ਨੇ ਬੈਰਾਗ ਕਰਨ ਤੋਂ ਰੋਕਿਆ। ਮਹਾਰਾਜ ਕਹਿੰਦੇ ਉਹ ਆਪਣੇ ਨਿੱਜ ਘਰ ਵਿੱਚ ਪਹੁੰਚ ਗਏ ਹੈ, ਜਾਣਾ ਸਭ ਨੇ ਹੀ ਹੈ ਪਰ ਜਾਣ ਜਾਣ ਵਿੱਚ ਅੰਤਰਾ ਬੜਾ ਹੈ, ਫਰਕ ਬੜਾ। ਚੇ ਸਾਧ ਸੰਗਤ ਜੀ, ਉਸੇ ਘਰ ਵਿੱਚ ਕਿਸੇ ਮਹਾਂਪੁਰਖ ਦਾ ਜਨਮ ਹੋ ਜਾਂਦਾ ਅਤੇ ਉਸੇ ਘਰ 'ਚ ਦੁਸ਼ਟ ਦਾ ਜਨਮ ਹੋ ਜਾਂਦਾ ਹੈ। ਦੁਸ਼ਟ ਦਾ ਨਾਮ ਨਹੀਂ ਪਤਾ ਹੁੰਦਾ, ਮਹਾਂਪੁਰਖਾਂ ਦੀ ਜੈ ਜੈਕਾਰ ਹੁੰਦੀ ਰਹਿੰਦੀ ਹੈ ਜੀ। ਸੋ ਹੁਣ ਇਹਦੇ ਤੋਂ ਅੱਗੇ ਜਿਹੜਾ ਪ੍ਰਸੰਗ ਹੈ, ਮਹਾਰਾਜ ਕਲਗੀਧਰ ਜੀ ਬੈਠੇ ਹੈ, ਰਾਮ ਕੋਇਰ ਜੀ ਕਹਿੰਦੇ ਮਹਾਰਾਜ ਐਸੀ ਕਿਰਪਾ ਸਾਡੇ 'ਤੇ ਵੀ ਕਰੋ, ਸਾਨੂੰ ਵੀ ਐਸਾ ਉਪਦੇਸ਼ ਦਿਓ ਜਿਹਦੇ ਨਾਲ ਸੁਣ ਕੇ ਮਾਤਾ ਜੀ ਦਾ ਭਲਾ ਹੋਇਆ। ਮਹਾਰਾਜ ਕਹਿੰਦੇ ਰਾਮ ਕੋਇਰ ਜੀ, ਤੁਸੀਂ ਬਾਬਾ ਬੁੱਢਾ ਜੀ ਦੀ ਅੰਸ਼ ਹੋ, ਤੁਹਾਨੂੰ ਉਪਦੇਸ਼ ਦੀ ਲੋੜ ਨਹੀਂ ਹੈਗੀ। ਮਹਾਰਾਜ ਕਹਿੰਦੇ ਤਿੰਨ ਕੋ ਕਿਆ ਉਪਦੇਸ਼ੀਆ ਜਿਨ ਗੁਰੂ ਨਾਨਕ ਦਿਓ। ਮਹਾਰਾਜ ਕਹਿੰਦੇ ਜਦੋਂ ਰਾਮ ਕੋਇਰ ਜੀ ਤੁਹਾਡਾ ਅੰਤਿਮ ਸਮਾਂ ਹੋਏਗਾ, ਤੁਹਾਨੂੰ ਸਾਡੇ ਦਰਸ਼ਨ ਹੋ ਜਾਇਆ ਕਰਨਗੇ, ਤੁਹਾਡਾ ਮਿਲਾਪ ਸਾਡੇ ਵਿੱਚ ਹੋ ਜਾਏਗਾ। ਰਾਮ ਕੋਇਰ ਜੀ ਕਹਿੰਦੇ ਇਹ ਗੱਲ ਮੈਂ ਸੁਣੀ ਸੁਣਾਈ ਨਹੀਂ ਕਰਨ ਦਿਆਂ, ਇਹ ਗੱਲ ਦਸਵੇਂ ਪਾਤਸ਼ਾਹ ਨੇ ਮੇਰੇ ਨਾਲ ਕਹੀ ਹੈ ਅਤੇ ਮੈਂ ਅੱਗੇ ਤੁਹਾਨੂੰ ਦੱਸ ਰਿਹਾ। ਕਹਿੰਦੇ ਸੁਣੀ ਸੁਣਾਈ ਗੱਲ ਵਿੱਚ ਬੜਾ ਫਰਕ ਪੈ ਜਾਂਦਾ ਹੈ, ਪਰ ਜਿਹੜੀ ਗੱਲ ਬੰਦੇ ਨਾਲ ਆਪ ਵਰਤ ਰਹੀ ਹੋਵੇ ਉਹਨੂੰ ਜ਼ਿਆਦਾ ਪਤਾ ਹੁੰਦਾ ਹੈ ਜੀ। ਇਹ ਗੱਲ ਮੇਰੇ ਨਾਲ ਵਰਤੀ ਹੈ ਕਹਿੰਦੇ ਤਾਂ ਦੱਸਣ ਦਿਆਂ। ਮੈਨੂੰ ਦਸਵੇਂ ਪਾਤਸ਼ਾਹ ਕਹਿੰਦੇ ਰਾਮ ਕੋਇਰ, ਜਿਹੜੇ ਗੁਰਬਾਣੀ ਵਿੱਚ ਸ਼ਬਦ ਨੇ ਉਹਨਾਂ ਦੀ ਜਿਹੜੀ ਤੱਤ ਅਵਸਥਾ ਹੈ ਉਹ ਤੈਨੂੰ ਗੁਰੂ ਨੇ ਪਹਿਲਾਂ ਹੀ ਦਿੱਤੀ ਹੈ। ਮਹਾਰਾਜ ਕਿਰਪਾ ਕਰਨਾ, ਰਾਮ ਕੋਇਰ ਜੀ ਵੀ ਆਪਣਾ ਜਨਮ ਸਵਾਰ ਕੇ ਗਏ ਸੀਗੇ ਜੀ। ਜਪੋ ਪ੍ਰੇਮ ਨਾਲ, ਨਿਰਮਲ ਜੋਤ ਤਿੰਨ ਪ੍ਰਾਣੀਆਂ, ਹੋਏ ਚੱਲੇ ਜਨਮ ਸਵਾਰ ਜੀਓ, ਓਏ ਚੱਲੇ ਜਨਮ ਸਵਾਰ ਜੀਓ। ਨਿਰਮਲ ਜੋਤ ਤਿੰਨ ਪ੍ਰਾਣੀਆਂ, ਓਏ ਚੱਲੇ ਜਨਮ ਸਵਾਰ ਜੀਓ, ਓਏ ਚੱਲੇ ਜਨਮ ਸਵਾਰ ਜੀਓ। ਇਹੋ ਹੀ ਪੰਕਤੀ ਜਿਹੜੀ ਆਪਾਂ ਪੜ੍ਹਨ ਰਹੇ ਹਾਂ, ਇਹ ਕਰੀ ਧੰਨ ਮਾਤਾ ਜੀ ਤੋਂ ਜੀ ਨੂੰ ਚੇਤੇ ਕਰੋ। ਮੈਂ ਤਾਂ ਥੋੜ੍ਹਾ ਜਿਹਾ ਅੱਜ ਇਸ ਪਾਸੇ ਤੁਰ ਪਿਆ। ਸਾਧ ਸੰਗਤ ਜੀ, ਮਾਤਾ ਜੀ ਤੋਂ ਜੀ ਬਾਬਾ ਫਤਿਹ ਸਿੰਘ ਜੀ ਸਾਹਿਬਜ਼ਾਦਾ ਜੀ ਦੇ ਮਾਤਾ ਜੀ ਹਨ। ਬਾਬਾ ਫਤਿਹ ਸਿੰਘ ਜੀ ਨੇ ਮਾਤਾ ਜੀ ਦੀ ਕੁੱਖੋਂ ਆਗਮਨ ਧਾਰਨ ਕੀਤਾ ਹੈ। ਅੱਜ ਬਾਬਾ ਫਤਿਹ ਸਿੰਘ ਜੀ ਸਾਹਿਬਜ਼ਾਦਾ ਜੀ ਦਾ, ਬਾਬਾ ਜ਼ੋਰਾਵਰ ਸਿੰਘ ਸਾਹਿਬ ਜੀ ਦਾ ਕਿੰਨਾ ਜਸ ਹੈ ਧਰਤੀ 'ਤੇ ਜੀ। ਹਾਂਜੀ, ਆਮ ਕਿਸੇ ਗੁਰਮੁਖ ਮਹਾਂਪੁਰਖ ਦੇ ਮਾਤਾ ਜੀ ਦਾ ਬੜਾ ਸਤਿਕਾਰ ਹੁੰਦਾ ਵੀ ਇਹ ਫਲਾਣੇ ਮਹਾਂਪੁਰਖਾਂ ਦੇ ਮਾਤਾ ਜੀ ਨੇ, ਅਤੇ ਸਾਹਿਬਜ਼ਾਦਿਆਂ ਤੋਂ ਵੱਡੇ ਕਿਹੜੇ ਮਹਾਂਪੁਰਖ ਹੋਣਗੇ ਜੀ। ਸਤਿਗੁਰੂ ਕਲਗੀਧਰ ਜੀ ਦੇ ਲਾਲ ਅਤੇ ਉਹਨਾਂ ਦੇ ਮਾਤਾ ਜੀ, ਧੰਨ ਮਾਤਾ ਜੀ ਤੋਂ ਜੀ। ਇੱਕ ਵਾਰ ਪਿਆਰ ਨਾਲ ਗੱਜ ਕੇ ਆਖੋ, ਧੰਨ ਮਾਤਾ ਜੀ ਤੋਂ ਜੀ, ਧੰਨ ਮਾਤਾ ਜੀ ਤੋਂ ਜੀ। ਨਿਰਮਲ ਜੋਤ ਤਿੰਨ ਪ੍ਰਾਣੀਆਂ, ਹੋਏ ਚੱਲੇ ਜਨਮ ਸਵਾਰ ਜੀਓ, ਹੋਏ ਚੱਲੇ ਜਨਮ ਸਵਾਰ ਜੀਓ। ਜਪੋ ਨਿਰਮਲ ਜੋਤ ਤਿੰਨ ਪ੍ਰਾਣੀਆਂ, ਹੋਏ ਚੱਲੇ ਜਨਮ ਸਵਾਰ ਜੀਓ, ਹੋਏ ਚੱਲੇ ਜਨਮ ਸਵਾਰ ਜੀਓ। ਨਿਰਮਲ ਜੋਤ ਤਿੰਨ ਪ੍ਰਾਣੀਆਂ, ਹੋਏ ਚੱਲੇ ਜਨਮ ਸਵਾਰ ਜੀਓ, ਹੋਏ ਚੱਲੇ ਜਨਮ ਸਵਾਰ ਜੀਓ। ਨਿਰਮਲ ਜੋਤ
तिन प्राणिया होए चले जन्म सवार जियो होए चले जन्म सवार जियो सवार ना बगाड़ ना बंदे दे अपने हथ वस है अपन हथी अपना आपे ही काज सवार के बंदा जतन ते करे ਇਹ ਪ੍ਰਸੰਗ ਆਪ ਜੀ ਨੇ ਸਰਵਣ ਕੀਤੇ ਸਤਿਗੁਰੂ ਗੁਰੂ ਕਲਗੀਧਰ ਸਾਹਿਬ ਮਹਾਰਾਜ ਅਨੰਦਪੁਰ ਸਾਹਿਬ ਬੈਠੇ ਹੈ ਕੋਈ ਮਹਾਰਾਜ ਨੂੰ ਹਰਖ ਸੋਗ ਦਾ ਸਤਿਗੁਰੂ ਜੀ ਉੱਤੇ ਅਸਰ ਨਹੀਂ ਹੈ ਬੜੇ ਬੜੇ ਗਰੀਬ ਬੰਦੇ ਮੇਰੇ ਸਤਿਗੁਰੂ ਜੀ ਦੇ ਕੋਲ ਆਉਂਦੇ ਹੈ ਜਦੋਂ ਜਾਂਦੇ ਹੈ ਸੈਨਾ ਵਾਲੇ ਹੋ ਕੇ ਜਾਂਦੇ ਹੈ ਵਾਪਸ ਮਹਾਰਾਜ ਉਹਨਾਂ ਉੱਤੇ ਬਖਸ਼ਿਸ਼ਾਂ ਬੜੀਆਂ ਵੱਡੀਆਂ ਕਰ ਦਿੰਦੇ ਇਹ ਗੱਲ ਚੇਤਾ ਰੱਖੀਏ ਸੰਗਤ ਜੀ ਜਿਹੜਾ ਗੁਰੂ ਜੀ ਨੂੰ ਵੱਡਿਆਂ ਜਾਣੇਗਾ ਉਹਦੇ 'ਤੇ ਜ਼ਰੂਰ ਬਖਸ਼ਿਸ਼ਾਂ ਹੋਣਗੀਆਂ ਜੀ ਹਾਂਜੀ ਜਿਹੜਾ ਆਮ ਹੀ ਭਾਵਨਾ ਰੱਖੇਗਾ ਉਹਦੇ ਉੱਤੇ ਆਮ ਜੀ ਫਿਰ ਮਿਹਰ ਹੁੰਦੀ ਹੈ ਜੀ ਮਾਫ ਕਰਿਓ ਭਾਵ ਉਹਨੂੰ ਆਮ ਜੀਆਂ ਦਾਤਾਂ 'ਤੇ ਸੰਸਾਰੀ ਮਿਲਦੀਆਂ ਰਹਿੰਦੀਆਂ ਅੰਦਰ ਦੀ ਬਖਸ਼ਿਸ਼ ਨਹੀਂ ਹੁੰਦੀ ਜੀ ਇਸੇ ਕਰਕੇ ਮਹਾਰਾਜ ਗੁਰਬਾਣੀ ਵਿੱਚ ਕਹਿੰਦੇ ਆ ਸਾਨੂੰ ਜੀਵਾਂ ਨੂੰ ਸਮੱਤ ਦਿੰਦੇ ਆ ਭਾਈ ਸਤਿਗੁਰ ਵੱਡਾ ਕਰਸਾਲਾ ਹੀ ਹੈ ਜਿਸ ਵਿੱਚ ਵੱਡੀਆਂ ਵਡਿਆਈਆਂ ਗੁਰੂ ਸਾਹਿਬ ਨੂੰ ਵੱਡਾ ਕਰਕੇ ਸਲਾਹੋ ਗੁਰੂ ਸਾਹਿਬ ਵਿੱਚ ਬੜੀਆਂ ਬੜੀਆਂ ਵੱਡੀਆਂ ਵਡਿਆਈਆਂ ਨੇ ਜਿੱਥੇ ਸੰਸਾਰੀ ਦਾਤਾਂ ਦਿੰਦੇ ਉੱਥੇ ਮੇਰੇ ਸਤਿਗੁਰੂ ਨਾਮ ਦੀ ਦਾਤ ਵੀ ਬਖਸ਼ਿਸ਼ ਕਰਦੇ ਨੇ ਜੀ ਸਾਗਰ ਤੱਕ ਸੱਚੇ ਪਾਤਸ਼ਾਹ ਗਰੀਬ ਨਵਾਜੇ ਦੀ ਕੀਰਤੀ ਫੈਲਦੀ ਹੈ ਜਿੱਥੇ ਕਿੱਥੇ ਨਹੀਂ ਕੋਈ ਸੰਸਾਰ ਵਿੱਚ ਮਹਾਰਾਜ ਗਰੀਬ ਨਵਾਜੇ ਦੇ ਉਸਤਤ ਕਰਨ ਦਿਆ ਭਾਈ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਵਰਗਾ ਹੋਰ ਕੋਈ ਸੂਰਮਾ ਨਹੀਂ ਹੈ ਅਨੰਦਪੁਰ ਸਾਹਿਬ ਵਿੱਚ ਸੱਚੇ ਪਾਤਸ਼ਾਹ ਬੈਠੇ ਹੈ ਹੁਣ ਇਹਦੇ ਤੋਂ ਅੱਗੇ ਜੋ ਕਥਾ ਪ੍ਰਸੰਗ ਹੈ ਆਓ ਸਾਰੀ ਸਾਧ ਸੰਗਤ ਉਹ ਪ੍ਰਸੰਗ ਸਰਵਣ ਕਰੀਏ ਦੋਵੇਂ ਹੱਥ ਜੋੜ ਕੇ ਪਿਆਰ ਸਹਿਤ ਗੱਜ ਕੇ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਫਿਰ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸ੍ਰੀ ਵਾਹਿਗੁਰੂ ਸਾਹਿਬ ਜੀ ਦੋਹਰਾ ਇੱਕ ਦਿਨ ਕਲਗੀਧਰ ਨਿਕਟ ਸਿੱਖ ਸਿੱਖਣੀ ਬਰਿੰਦ ਮਹਾਰਾਜ ਕਲਗੀਧਰ ਸੱਚੇ ਪਾਤਸ਼ਾਹ ਬੈਠੇ ਹੈ ਅਤੇ ਇੱਕ ਦਿਨ ਵਿਸ਼ੇਸ਼ ਦੀਵਾਨ ਸੱਜਿਆ ਹੈ ਮਹਾਰਾਜ ਬੈਠੇ ਹੈ ਬਹੁਤ ਸਾਰੇ ਸਿੱਖ ਬੈਠੇ ਹੈ ਅਤੇ ਬਹੁਤ ਸਾਰੀਆਂ ਇਸਤਰੀਆਂ ਬੈਠੀਆਂ ਸਿੱਖਣੀਆਂ ਬੈਠੀਆਂ ਜਿਹੜਾ ਅੱਜ ਵਾਲਾ ਪ੍ਰਸੰਗ ਹੈ ਜਿੱਥੇ ਸਿੰਘਾਂ ਨੇ ਸੁਣਨਾ ਉੱਥੇ ਬੀਬੀਆਂ ਜ਼ਰੂਰ ਸੁਣਨ ਜੀ ਇਹ ਪ੍ਰਸੰਗ ਬੇਨਤੀ ਬੜੇ ਧਿਆਨ ਨਾਲ ਸੁਣਨਾ ਤੁਸੀਂ ਰੋਜ਼ ਹੀ ਕਥਾ ਧਿਆਨ ਨਾਲ ਸੁਣਦੇ ਹੋ ਪਰ ਅੱਜ ਵਿਸ਼ੇਸ਼ ਗੱਲ ਹੈ ਪ੍ਰਸੰਗ ਵਿੱਚ ਹਾਂਜੀ ਸ਼੍ਰੀ ਜੀਤੋ ਤਨ ਤਜਨ ਕੋ ਕਰਤ ਪ੍ਰਸੰਸ ਬਿਲੰਦ ਤੇ ਸਾਰੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਧੰਨ ਮਾਤਾ ਜੀ ਮਾਤਾ ਜੀਤੋ ਜੀ ਦਾ ਸਰੀਰ ਤਿਆਗਣ ਦੀ ਗੱਲ ਕਰਨ ਦੇ ਮਹਾਰਾਜ ਬੜੇ ਵਧੀਆ ਤਰੀਕੇ ਨਾਲ ਮਾਤਾ ਜੀ ਨੇ ਸਰੀਰ ਤਿਆਗਤਾ ਨਾ ਕੋਈ ਤਨ ਨੂੰ ਰੋਗ ਨਾ ਕੋਈ ਚਿੰਤਾ ਨਾ ਕੋਈ ਫਿਕਰ ਬੈਠਿਆਂ ਬੈਠਿਆਂ ਭਜਨ ਕਰਦਿਆਂ ਹੋਇਆ ਇਕਦਮ ਸਰੀਰ ਤਿਆਗ ਦਿੱਤਾ ਹਾਂਜੀ ਚੌਪਈ ਗੁਰ ਪਤਨੀ ਜਗ ਮਾਤਾ ਦੇਵੀ ਮਾਤਾ ਜੀ ਸਾਡੇ ਜਗਤ ਮਾਤਾ ਜੀ ਨੇ ਮਾਤਾ ਜੀ ਤਾਂ ਸਾਡੇ ਦੇਵੀ ਨੇ ਦੇਵੀ ਹਾਂਜੀ ਬ੍ਰਹਮ ਰੰਦਰ ਤਜ ਦੇਹ ਅਭੇਵੀ ਤੇ ਇਹ ਦਸਮ ਦੁਆਰ ਵਿੱਚ ਜਾ ਕੇ ਸਰੀਰ ਤਿਆਗ ਦਿੱਤਾ ਸਾਧ ਸੰਗਤ ਜੀ ਹਰਿਆਣੇ ਵਿੱਚ ਨਾ ਇੱਕ ਮਹਾਂਪੁਰਖ ਹੋਏ ਬਾਬਾ ਸਾਵਣ ਸਿੰਘ ਜੀ ਹਾਂਜੀ ਗੁਰਮੁਖ ਪਿਆਰੇ ਨਾਮ ਜਪਣ ਵਾਲੇ ਸਨ ਦੱਸਦੇ ਕਹਿੰਦੇ ਚੌਂਕੜੇ ਵਿੱਚੋਂ ਭਜਨ ਕਰਨ ਦੇ ਸਨ ਅਤੇ ਚੌਂਕੜੇ ਵਿੱਚ ਬੈਠਿਆਂ ਹੀ ਉਹਨਾਂ ਨੇ ਸਰੀਰ ਤਿਆਗ ਦਿੱਤਾ ਹੈਗਾ ਜੀ ਇੰਨਾ ਪੱਕਾ ਚੌਂਕੜਾ ਸੀਗਾ ਜਦੋਂ ਸਾਧ ਸੰਗਤ ਉਹਨਾਂ ਸਰੀਰ ਤਿਆਗਿਆ ਨਾ ਅਤੇ ਸਿੰਘ ਫੜ ਕੇ ਉਹਨਾਂ ਦਾ ਚੌਂਕੜਾ ਖੋਲ੍ਹਣ ਵੀ ਸਰੀਰ ਨੂੰ ਲਿਟਾ ਦਿੱਤਾ ਜਾਵੇ ਤਾਂ ਉਹ ਸਰੀਰ ਲੇਟਣ 'ਚ ਨਹੀਂ ਹੀ ਆਉਂਦਾ ਜੀ ਚੌਂਕੜੇ ਦੇ ਵਿੱਚ ਹੀ ਉਹਨਾਂ ਦਾ ਇਸ਼ਨਾਨ ਕਰਾਇਆ ਜੀ ਸਰੀਰ ਦਾ ਅਤੇ ਕਮਾਲ ਦੀ ਗੱਲ ਇਹ ਹੈ ਵੀ ਚੌਂਕੜੇ ਦੇ ਵਿੱਚ ਹੀ ਉਹਨਾਂ ਦੇ ਸਰੀਰ ਦਾ ਸੰਸਕਾਰ ਕੀਤਾ ਗਿਆ ਜੀ ਪਰ ਇੰਨਾ ਭਜਨ 'ਚ ਮਨ ਲਾਇਆ ਹੋਇਆ ਸੀ ਚੌਂਕੜੀ ਮਾਰੀ ਆ ਉਵੇਂ ਹੀ ਉਹਨਾਂ ਨੂੰ ਚਿਖਾ 'ਤੇ ਉਹਨਾਂ ਦੇ ਸਰੀਰ ਦਾ ਸੰਸਕਾਰ ਕੀਤਾ ਜੀ ਹਜ਼ੂਰ ਗਰੀਬ ਨਵਾਜ ਸੱਚੇ ਪਾਤਸ਼ਾਹ ਬੜਾ ਸਹਿਜਾ ਹੀ ਦਸਮ ਦੁਆਰ ਵਿੱਚ ਮਾਤਾ ਜੀ ਨੇ ਸਰੀਰ ਤਿਆਗ ਦਿੱਤਾ ਹਾਂਜੀ ਸਭ ਤੇ ਸੁਣ ਕੇ ਬਚਨ ਕਿਰਪਾਲਾ ਭਾਵ ਦਸਮ ਦੁਆਰ ਭੇਦ ਕੇ ਸਰੀਰ ਤਿਆਗਿਆ ਜੀ ਅਤੇ ਸਤਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਦੀ ਗੱਲ ਸੁਣ ਕੇ
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸਿੱਖਿਆ ਦੇਣ ਲੱਗੇ, ਬੜੇ ਧਿਆਨ ਨਾਲ ਸੁਣਿਓ। ਹਾਂਜੀ, ਸ਼੍ਰੀ ਮੁਖ ਤੇ ਬੋਲੇ ਤਿਸ ਕਾਲਾ, ਮਹਾਰਾਜ ਗਰੀਬ ਨਵਾਜ ਸੱਚੇ ਪਾਤਸ਼ਾਹ ਆਪਣੇ ਮੁਖ ਤੋਂ ਬੋਲੇ, ਗੁਰੂ ਜੀ ਨੇ ਉਚਾਰਨ ਕੀਤਾ। ਦੋਹਰਾ, ਧਨ ਨਾਰੀ ਧਨ ਭਜਨ ਹੈ, ਧਨ ਕਲ ਯੁਗ ਜਗ ਈਸ਼, ਰੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਮਹਾਰਾਜ ਕਹਿੰਦੇ ਗੁਰਸਿੱਖੋ ਇੱਕ ਗੱਲ ਚੇਤਾ ਰੱਖਿਓ, ਕਲ ਯੁਗ ਦੇ ਅਵਤਾਰ ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਧੰਨ ਨੇ ਜੀ। ਦਸਵੇਂ ਪਾਤਸ਼ਾਹ ਕਹਿ ਰਹੇ, ਪ੍ਰੇਮ ਨਾਲ ਕਹੋ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ। ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ। ਗੁਰੂ ਨਾਨਕ ਦੇਵ ਸਾਹਿਬ ਧੰਨ ਨੇ, ਤੇ ਸਤਿਗੁਰੂ ਜੀ ਵੱਲੋਂ ਬਖਸ਼ਿਆ ਹੋਇਆ ਪਰਮੇਸ਼ਰ ਦਾ ਨਾਮ ਇਹ ਵੀ ਧੰਨ ਹੈ। ਕਹਿਣ ਲੱਗੇ ਧੰਨ ਹੈ, ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਤੀਜਾ ਧੰਨ ਆਖਿਆ। ਮਹਾਰਾਜ ਕਹਿੰਦੇ ਉਹ ਇਸਤਰੀ ਵੀ ਧੰਨ ਹੈ ਜਿਹੜੀ ਨਾਮ ਜਪਦੀ ਹੈ। ਮਹਾਰਾਜ ਕਹਿੰਦੇ ਕਿਉਂਕਿ ਮਾਤਾ ਜੀ ਦੇ ਸਰੀਰ ਤਿਆਗਣ ਦੀ ਗੱਲ ਸੀ, ਅਤੇ ਇਹ ਬੰਦਾ ਵੀ ਇਸਤਰੀ ਹੈ, ਜੀਵ ਇਸਤਰੀਆਂ ਆਪਾਂ ਕਹਿੰਦੇ ਹਾਂ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਧੰਨ ਹੈ, ਕਿਉਂ ਕੋਈ ਬੰਦਾ ਆਪਣੇ ਗੁਰੂ ਨੂੰ ਛੱਡ ਕੇ ਸਾਧ ਸੰਗਤ ਪਰਮੇਸ਼ਰ ਵਾਲੇ ਪਾਸੇ ਚੱਲ ਜਾਏ ਉਹਦੀ ਪ੍ਰਾਪਤੀ ਨਹੀਂ ਹੋਏਗੀ, ਗੁਰੂ ਧਾਰਨ ਕਰਨਾ ਪਏਗਾ। ਗੁਰੂ ਨਾਨਕ ਦੇਵ ਸਾਹਿਬ ਧੰਨ, ਬਖਸ਼ਿਆ ਹੋਇਆ ਵਾਹਿਗੁਰੂ ਜੀ ਦਾ ਨਾਮ ਧੰਨ, ਅਤੇ ਮਹਾਰਾਜ ਕਹਿੰਦੇ ਜਿਹੜੀ ਇਸਤਰੀ ਬੈਠ ਕੇ ਵਾਹਿਗੁਰੂ ਜੀ ਦਾ ਨਾਮ ਜਪੇ ਉਹ ਵੀ ਧੰਨ ਹੈ ਕਲਯੁਗ ਵਿੱਚ। ਮਹਾਰਾਜ ਕਹਿੰਦੇ ਕਲਯੁਗ ਵਿੱਚ ਉਹ ਇਸਤਰੀ ਧੰਨਤਾ ਯੋਗ ਹੈ। ਸਾਧ ਸੰਗਤ ਜੀ, ਕਿੱਥੇ ਇਸਤਰੀਆਂ ਨੂੰ ਪਹਿਲਾਂ ਨਾਮ ਜਪਣ ਦਿੱਤਾ ਜਾਂਦਾ ਸੀ? ਇਹ ਤਾਂ ਗੁਰੂ ਘਰ ਨੇ ਵਡਿਆਈ ਦਿੱਤੀ ਹੈ, ਜਿੱਥੇ ਪੁਰਸ਼ ਬਹਿੰਦੇ ਹੈ ਉੱਥੇ ਇਸਤਰੀਆਂ ਜਾ ਕੇ ਮੱਥਾ ਵੀ ਨਹੀਂ ਟੇਕ ਸਕਦੀਆਂ ਜੀ। ਨਾ ਇਸਤਰੀਆਂ ਨੂੰ ਕੋਈ ਧਾਰਮਿਕ ਚਿੰਨ੍ਹ ਪਾਉਣ ਦੀ ਆਗਿਆ ਸੀਗੀ, ਇਹ ਤਾਂ ਗੁਰੂ ਘਰ ਨੇ ਆਖਿਆ, ਸੋ ਕਿਉਂ ਮੰਦਾ ਆਖੀਐ ਜਿਤ ਜੰਮਹਿ ਰਾਜਾਨ, ਮਾੜਾ ਨਹੀਂ ਆਖਣਾ ਇਸਤਰੀ ਨੂੰ। ਮਹਾਰਾਜ ਕਹਿੰਦੇ ਉਹ ਇਸਤਰੀ ਧੰਨ ਹੈ ਜਿਹੜੀ ਵਾਹਿਗੁਰੂ ਜੀ ਦਾ ਨਾਮ ਜਪੇ ਜੀ। ਬੜੀਆਂ ਬੜੀਆਂ ਇਸਤਰੀਆਂ ਸਾਧ ਸੰਗਤ ਜਿਨ੍ਹਾਂ ਨਾਮ ਜਪਿਆ ਬੈਠੀਆਂ ਰੱਬ ਲੱਗਦੀਆਂ ਜੀ। ਉਹ ਗੱਜ ਕੇ ਆਖੋ ਵਾਹਿਗੁਰੂ। ਇੱਕ ਇਸਤਰੀ ਦਾ ਮੈਂ ਜ਼ਿਕਰ ਕਰਕੇ ਅੱਗੇ ਚੱਲਾਂਗਾ। ਮਹਾਂਪੁਰਖ ਸੰਤ ਕਰਤਾਰ ਸਿੰਘ ਜੀ ਬਰਿਆਰਾਂ ਵਾਲਿਆਂ ਦੇ ਭੈਣ ਜੀ ਨੇ, ਅਜੇ ਵੀ ਸਰੀਰ ਵਿੱਚ ਨੇ, ਜਿਨ੍ਹਾਂ ਨੇ ਦਰਸ਼ਨ ਕਰਨੇ ਉਹ ਦਰਸ਼ਨ ਕਰਕੇ ਆ ਸਕਦੇ ਆ ਜੀ। ਬਰਿਆਰ ਨਗਰ ਵਿੱਚ ਅੱਠੇ ਪਹਿਰ ਹੀ ਬਸ ਭਜਨ ਹੀ ਕਰੀ ਜਾਂਦੇ ਜੀ, ਅਤੇ ਮੈਂ ਖੁਦ ਇਹ ਗੱਲ ਮਹਿਸੂਸ ਕੀਤੀ ਹੈ। ਬੜਾ ਬੰਦਾ ਫੱਬ ਫੱਬ ਕੇ ਚੌਂਕੜੇ ਮਾਰ ਮਾਰ ਕੇ ਬਹਿੰਦਾ ਹੈ, ਸਿੱਧੇ ਜੇ ਅਤੇ ਸਾਦੇ ਜੇ ਬਹਿ ਜਾਂਦੇ ਜੀ ਚੌਂਕੜੀ ਮਾਰ ਕੇ, ਇਉਂ ਲੱਗਦਾ ਜਿਵੇਂ ਧਰਤੀ ਦਾ ਰਾਜਾ ਬੈਠਿਆ ਹੁੰਦਾ ਹੈ ਜੀ। ਹਾਂਜੀ, ਸਿਰ ਝੁੱਕ ਜਾਂਦਾ ਜਾ ਕੇ, ਉਹਨਾਂ ਦੇ ਲਾਗੇ ਵਾਈਬ੍ਰੇਸ਼ਨ ਹੋਰ ਹੈ ਜੀ। ਕਿਉਂ ਹੈ ਤਾਂ ਇਸਤਰੀ ਪਰ ਵਾਹਿਗੁਰੂ ਜੀ ਦਾ ਭਜਨ ਕੀਤਾ ਜੀ। ਜਿਹੜਾ ਬ੍ਰਹਮ ਗਿਆਨ ਹੈ ਇਹ ਕੋਈ ਇਹ ਥੋੜ੍ਹੀ ਹੈ ਵੀ ਪੁਰਸ਼ ਦੇ ਪੁਰਸ਼ ਨੂੰ ਹੋ ਸਕਦਾ ਅਤੇ ਇਸਤਰੀ ਨੂੰ ਨਹੀਂ ਹੋ ਸਕਦਾ। ਬ੍ਰਹਮ ਗਿਆਨ ਕਿਸੇ ਨੂੰ ਵੀ ਹੋ ਸਕਦਾ ਹੈ ਜੀ, ਇਸਤਰੀ ਵੀ ਬ੍ਰਹਮ ਗਿਆਨੀ ਬਣ ਸਕਦੀ ਹੈ। ਜਿਹਦੀ ਕੁੱਖੋਂ ਬ੍ਰਹਮ ਗਿਆਨੀਆਂ ਨੇ ਜਨਮ ਲੈਣਾ ਹੈ ਸਾਧ ਸੰਗਤ ਜੀ, ਉਹ ਆਪ ਮਾਂ ਬ੍ਰਹਮ ਗਿਆਨੀ ਨਹੀਂ ਬਣ ਸਕਦੀ ਜੀ। ਮਾਂ ਵੀ ਬ੍ਰਹਮ ਗਿਆਨੀ, ਇਸਤਰੀ ਵੀ ਬਣ ਸਕਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਜਨਵਾਨ ਇਸਤਰੀ ਧੰਨ ਹੈ, ਭਜਨਵਾਨ ਇਸਤਰੀ, ਭਜਨ ਕਰਨ ਵਾਲੀ ਇਸਤਰੀ। ਕਲਯੁਗ ਦੇ ਸਮੇਂ ਵਿੱਚ ਮਹਾਰਾਜ ਕਹਿੰਦੇ ਉਹਨੂੰ ਹੱਥ ਜੋੜ ਕੇ ਤੇ ਸਿਰ ਝੁਕਾ ਦਿਆ ਕਰੋ, ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਤੇ ਹੁਣ ਹੁਣ ਕਹਿੰਦੇ ਨਾ ਨਾ ਕਿਸੇ ਅੱਗੇ ਸਿਰ ਨਹੀਂ ਝੁਕਾਉਣਾ। ਮਹਾਰਾਜ ਕਹਿੰਦੇ ਜਿਹੜੀ ਇਸਤਰੀ ਭਜਨ ਕਰਨ ਦਾ ਹੀ ਹੈ, ਮਹਾਰਾਜ ਕਹਿੰਦੇ ਭਜਨਵਾਨ ਇਸਤਰੀ ਧੰਤਾ ਯੋਗ ਹੈ, ਹੱਥ ਜੋੜ ਕੇ ਉਹਦੇ ਅੱਗੇ ਸਿਰ ਝੁਕਾਇਆ ਕਰੋ, ਤੁਹਾਡਾ ਭਲਾ ਹੋਏਗਾ। ਮਹਾਰਾਜ ਕਹਿੰਦੇ ਤੁਹਾਡਾ ਭਲਾ ਹੋਏਗਾ। ਹਾਂਜੀ, ਮਹਾ ਬੇਕਾਰੀ ਜਗ ਤਰੇ ਭਜਨ ਤਰਾਏ ਕੀਸ। ਮਹਾਰਾਜ ਕਹਿੰਦੇ ਜਿਹੜਾ ਭਜਨ ਹੈ ਨਾ, ਭਜਨ ਪਰਮੇਸ਼ਰ ਦਾ ਨਾਮ, ਇਹ ਬੰਦਿਆਂ ਨੂੰ ਮਹਾਨ ਬਣਾ ਦਿੰਦਾ ਹੈ। ਜਿਹਨੇ ਜਿੰਨਾ ਜਪਿਆ ਹੋਏਗਾ ਉਹਨਾਂ ਮਹਾਨ ਹੋਈ ਜਾਏਗਾ। ਮਹਾਰਾਜ ਕਹਿੰਦੇ ਭਜਨ ਕਰਨਾ, ਭਾਵੇਂ ਭਜਨ ਇਸਤਰੀ ਕਰੇ ਭਾਵੇਂ ਪੁਰਸ਼ ਕਰੇ, ਜਿਹੜਾ ਭਜਨ ਕਰੇਗਾ ਉਹ ਤਰੇਗਾ। ਮਹਾਰਾਜ ਕਹਿੰਦੇ ਜਿਹੜਾ ਨਾਮ ਜਪੇਗਾ ਉਹ ਤਰੇਗਾ, ਜਿਹੜੀ ਇਸਤਰੀ ਨਾਮ ਜਪਦੀ ਉਹਨੂੰ ਵੀ ਮਹਾਰਾਜ ਕਹਿੰਦੇ ਸਿਰ ਝੁਕਾਇਆ ਕਰੋ, ਉਹਦੇ ਅੱਗੇ ਵੀ ਸਿਰ ਝੁਕਾਇਆ ਕਰੋ, ਹੱਥ ਜੋੜਿਆ ਕਰੋ। ਇਹ ਨਹੀਂ ਹੈ ਇਹ ਇਸਤਰੀ ਹੈ ਫਿਰ ਕੀ ਹੋਇਆ, ਨਾਮ ਜਪਦੀਆਂ ਹੀ ਨਹੀਂ ਨਮਸਕਾਰ ਕਰਨੀ। ਨਮਸਕਾਰ ਸਰੀਰ ਨੂੰ ਨਹੀਂ ਹੈ, ਨਮਸਕਾਰ ਹੈ ਜਿਹੜਾ ਉਸ ਇਸਤਰੀ ਨੇ ਨਾਮ ਜਪਿਆ ਜੀ। ਹੁਣ ਮੈਂ ਵੇਖਿਆ ਜੀ ਬੜੇ ਬੜੇ ਸਤਿਕਾਰਯੋਗ ਉਹਨਾਂ ਅੱਗੇ ਹੱਥ ਜੋੜ ਜੋੜ ਗੋਡਿਆਂ ਨੂੰ ਸਿਰ ਰੱਖਦੇ ਜੀ, ਕਿਉਂ ਉਹਨਾਂ ਨਾਮ ਜਪਿਆ।
नमस्कार वाहिगुरु जी के नाम नूं है। संत अतर सिंह जी मस्तुआने वाले बैठे ते एक ग्यानी सिंह ना बड़ा प्रचार करया करया, लोग कहिंदा मूर्ख है जेडे संतां अगे झुकदे है। संतां ने कदी उहनूं कुछ कहा नहीं, पर उहनां संतां दे खिलाफ बड़ा प्रचार करदा रहा वह बंदा जी। संत वेखदे रहे भी किन्ना कु साडे खिलाफ प्रचार करेगा, करदा रहा करदा रहा। एक दिन उहदे को गलती ऐसी हो गई, पटियाले दे महाराजे ने उहनूं कैद च पाता जी। जदों संत अतर सिंह जी को आया ना जी पटियाले दा महाराजा, ते संत अतर सिंह उहनां नाराजगी जाहर कीती उहदे नाल। ओ पुछदा भी महापुरखो मेरे को की गलती होई है, ते महापुरख कहिंदे भी तू उस ग्यानी नूं कैद विच पाया, उहदी एडी गलती नहीं, उहनूं छड्ड दे अहीं तेरे ते खुश हो जांगे। राजा जिहड़ा सीगा ना जी उस ग्यानी दी जेल दा दरवाजा आप खोलण गया, ते राजे ने कहा, राजा कहिंदा सुण ला, जिस महापुरख की तू निंदा करदा उस महापुरख की सिफारिश करके तेनू छड्डन लगा ही मैं, नहीं तो मैं तेनू छड्डना नहीं, तेनू इसे जेल च सड़ाउणा ही मैं। ते ओ आया बाहर ग्यानी जी, ते संत अतर सिंह जी बैठे, ते लम्मे पै के संतां नूं उहने मत्था टेकिया जी। लम्मे पै के संत कहिंदे कि भाई फतेह बुलाई दी हुंदी है, कहिंदे शरीर नूं थोड़ा मत्था टेकीदा, ਇਹ ਗਿਆਨੀ ਆਪ ਜੂ ਐਸਾ ਪ੍ਰਚਾਰ ਕਰਦਾ ਸੀ। ਅਤੇ ਹੁਣ ਉਹ ਗਿਆਨੀ ਕਹਿਣ ਲੱਗਾ, ਮਹਾਂਪੁਰਖੋ ਮੈਂ ਤੁਹਾਨੂੰ ਨਹੀਂ ਨਮਸਕਾਰ ਕੀਤੀ, ਜਿਹੜਾ ਤੁਹਾਡੇ ਅੰਦਰ ਗੁਰੂ ਨਾਨਕ ਸਾਹਿਬ ਬੈਠੇ ਮੈਂ ਉਹਨਾਂ ਨੂੰ ਮੱਥਾ ਟੇਕਿਆ, ਕਹਿੰਦਾ ਇੰਨਾ ਮੇਰਾ ਭਲਾ ਕੀਤਾ ਤੁਸੀਂ, ਇੰਨਾ ਭਲਾ ਕੀਤਾ। ਮਹਾਰਾਜ ਕਹਿੰਦੇ ਭਜਨ ਕੋਈ ਕਰੇ ਉਹ ਤਰੇਗਾ, ਜੇ ਭਜਨ ਕੋਈ ਇਸਤਰੀ ਕਰ ਰਹੀ ਉਹਨੂੰ ਵੀ ਹੱਥ ਜੋੜ ਕੇ ਨਮਸਕਾਰ ਕਰੋ। ਮਹਾਰਾਜ ਕਹਿੰਦੇ ਹਾਂਜੀ, ਨਾਰੀ ਦਇਆ ਅਨੰਤ ਹੈ ਜਾਂ ਜਗ ਭੀਤਰ ਭਾਖ। ਸੱਚੇ ਪਾਤਸ਼ਾਹ ਗਰੀਬ ਨਿਵਾਜ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਹਿੰਦੇ ਇਸਤਰੀ ਦੇ ਅੰਦਰ ਜਿੱਥੇ ਕੋਮਲਤਾਈ ਦੇ ਗੁਣ ਹੈ ਉੱਥੇ ਦਇਆ ਵੀ ਬੜੀ ਹੈ, ਬੜੀ ਦਇਆ ਮਹਾਰਾਜ ਕਹਿੰਦੇ ਉਹਦੇ ਅੰਦਰ। ਹਾਂਜੀ, ਖੱਟ ਸ਼ਾਸਤਰ ਪੜ ਕਿਰਿਆ ਕਰੈ ਨਾਮ ਜਪਤ ਮਨ ਰਾਖ। ਮਹਾਰਾਜ ਕਹਿੰਦੇ ਇਸਤਰੀ ਨਾ ਛੇ ਸ਼ਾਸਤਰ ਪੜ੍ਹੇ, ਨਾ ਮਹਾਰਾਜ ਕਹਿੰਦੇ ਵੱਡੇ ਵੱਡੇ ਗ੍ਰੰਥ ਪੜ੍ਹੇ, ਪਰ ਇਸਤਰੀ ਕਈ ਕਹਿੰਦੇ ਨਾ ਇਸਤਰੀਆਂ ਨੂੰ ਪੜ੍ਹਨ ਨਹੀਂ ਦੇਣਾ, ਉਹਨਾਂ ਦੀ ਗੱਲ ਹੈ, ਗੁਰੂ ਘਰ ਵਿੱਚ ਤਾਂ ਬਰਾਬਰਤਾ ਹੀ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇੱਕ ਗੱਲ ਚੇਤਾ ਰੱਖੋ, ਇਸਤਰੀ ਨਾ ਵੀ ਸ਼ਾਸਤਰ ਵੇਦ ਗ੍ਰੰਥ ਪੜ੍ਹੇ ਕੋਈ ਗੱਲ ਨਹੀਂ, ਜੇ ਉਹ ਵਾਹਿਗੁਰੂ ਜੀ ਦਾ ਨਾਮ ਜਪੀ ਜਾਏ ਤਾਂ ਵੀ ਪੜ੍ਹਿਆ ਲਿਖਿਆ ਗਿਆਨੀ ਉਸ ਇਸਤਰੀ ਦੇ ਬਰਾਬਰ ਨਹੀਂ ਹੋ ਸਕਦਾ। ਮਹਾਰਾਜ ਕਹਿੰਦੇ ਉਸ ਨਾਰੀ ਦੇ ਬਰਾਬਰ ਨਹੀਂ ਹੋ ਸਕਦਾ ਪੜ੍ਹਿਆ ਲਿਖਿਆ ਗਿਆਨੀ। ਕਿਹੜਾ ਕਿਹੜੀ ਨਾਰੀ ਜਿਹੜੀ ਨਾਮ ਜਪ ਰਹੀ ਹੈ। ਹਾਂਜੀ, ਇਸ ਪਰ ਇੱਕ ਇਤਿਹਾਸ ਹੈ ਦਇਆ ਤ੍ਰਿਆ ਜਿਮ ਕੀ। ਮਹਾਰਾਜ ਕਹਿੰਦੇ ਸਿੰਘੋ ਇੱਕ ਇਤਿਹਾਸ ਦੀ ਗੱਲ ਹੈ, ਇੱਕ ਇਸਤਰੀ ਦੀ ਦਇਆ ਦੀ ਗੱਲ ਹੈ, ਮਹਾਰਾਜ ਕਹਿੰਦੇ ਤੁਹਾਨੂੰ ਉਹ ਸੁਣਾਉਂਦੇ ਹਾਂ। ਸੰਗਤ ਸੁਣੀਏ ਵਾਰਤਾ ਜਿਮ ਫਲ ਪ੍ਰਾਪਤ ਕੀਨ। ਮਹਾਰਾਜ ਕਹਿੰਦੇ ਇਹ ਵਾਰਤਾ ਸੁਣੋ, ਮਹਾਰਾਜ ਕਹਿੰਦੇ ਵੇਖਿਓ ਦਇਆ ਰੱਖਣ ਦੇ ਬੜੇ ਬੜੇ ਵੱਡੇ ਫਲ ਮਿਲਦੇ ਨੇ, ਇਸਤਰੀ ਦੀ ਦਇਆ ਸੁਣੋ ਮਹਾਰਾਜ ਕਹਿੰਦੇ। ਹਾਂਜੀ, ਚੌਪਈ ਏਕ ਪਾਰਤੀ ਬਨ ਮਹਿ ਗਇਓ। ਇੱਕ ਮਹਾਰਾਜ ਕਹਿੰਦੇ ਸ਼ਿਕਾਰੀ ਬੰਦਾ ਜੰਗਲ ਵਿੱਚ ਸ਼ਿਕਾਰ ਖੇਡਣ ਵਾਸਤੇ ਗਿਆ। ਖੱਗ ਮਿਰਗ ਕੋ ਸੰਘਾਰਤ ਭਇਓ। ਪੰਛੀਆਂ ਹਿਰਨਾਂ ਨੂੰ ਮਾਰਦਾ ਫਿਰਦਾ ਸੀਗਾ ਜੀ, ਸ਼ਿਕਾਰੀ ਬੰਦਾ ਮਾਸ ਵੇਚੇਗਾ, ਹਿਰਨਾਂ ਦੀ ਖੱਲ ਲਾ ਕੇ ਵੇਚੇਗਾ, ਕਈ ਕੁਝ ਕਰੇਗਾ ਜੀ ਉਹਨਾਂ ਦਾ। ਹਾਂਜੀ, ਚਿੜੀਆ ਹਤੀ ਫਸਾਵਤ ਜਾਰੀ। ਜਾਲ ਵਿੱਚ ਉਹਨੇ ਕਈ ਚਿੜੀਆਂ ਫਸਾ ਕੇ ਰੱਖੀਆਂ ਸੀਗੀਆਂ ਜੀ ਉਸ ਸ਼ਿਕਾਰੀ ਨੇ, ਅਤੇ ਚਿੜੀਆਂ ਮਰ ਗਈਆਂ ਸਨ ਜੀ ਉੱਥੇ। ਹਾਂਜੀ, ਅਪਰ ਬੇਹੰਗਮ ਕੇਤ ਕੁਮਾਰੀ। ਉਹ ਸ਼ਿਕਾਰੀ ਜੰਗਲ ਵਿੱਚ ਜਾ ਰਿਹਾ ਅਤੇ ਦਸਵੇਂ ਪਾਤਸ਼ਾਹ ਮਹਾਰਾਜ ਕਹਿੰਦੇ ਉਹਨੇ ਬੜੇ ਪੰਛੀਆਂ ਨੂੰ ਮਾਰਿਆ ਜੀ, ਬੜੇ ਪੰਛੀਆਂ ਨੂੰ ਮਾਰ ਦਿੱਤਾ। ਹਾਂਜੀ, ਪੰਛੀ ਮਿਲ ਇਤ ਉਤ ਸਮੁਦਾਇਆ। ਪੰਛੀ ਜਦੋਂ ਵੇਖਣ ਉਹ ਇੱਧਰ ਉੱਧਰ ਭੱਜ ਜਾਣ ਜੀ ਉਸ ਸ਼ਿਕਾਰੀ ਨੂੰ ਵੇਖ ਕੇ, ਵੀ ਆ ਗਿਆ ਇਹ ਸਾਡਾ ਕਤਲ ਕਰੇਗਾ। ਹਾਂਜੀ, ਨਾਦਤ ਬਹੁਤ ਬਿਰਲਾਪ ਸੁਣਾਇਆ। ਕੁਝ ਪੰਛੀ ਜਿਉਂਦੇ ਸਨ ਉਹ ਜਾਲ ਵਿੱਚ ਚੀਂ ਚੀਂ ਕਰਨ ਦੇ, ਉਹਨਾਂ ਦੀ ਆਵਾਜ਼ ਵਿੱਚ ਬੜੀ ਦਇਆ ਸੀਗੀ ਜੀ। ਜਿਹੜਾ ਕੋਮਲ ਹਿਰਦੇ ਦਾ ਬੰਦਾ ਹੈ ਨਾ ਜੀ ਉਹਦੇ ਅੰਦਰ ਛੇਤੀ ਦਇਆ ਪੈਦਾ ਹੋ ਜਾਂਦੀ ਹੈ, ਕੋਮਲ ਹਿਰਦੇ ਦਾ ਜਿਹੜਾ ਬੰਦਾ ਹੈ ਨਾ ਜੀ ਉਹਦੇ ਅੰਦਰ ਛੇਤੀ ਦਇਆ ਪੈਦਾ ਹੋ ਜਾਂਦੀ ਹੈ। ਚੀਂ ਚੀਂ ਕਰਨ ਦਏ ਸੀਗੇ, ਚੀਂ ਚੀਂ। ਹਾਂਜੀ, ਬਨ ਮਹਿ ਵਿਆਕੁਲ ਪਿਖੇ ਬਿਹੰਗ। ਉਹ ਵਿਆਕੁਲ ਹੋਏ ਪੰਛੀ
ਬੜੇ ਬੁਰੀ ਹਾਲਤ ਨਾਲ ਫਸੇ ਪਏ ਹੈ ਅਤੇ ਉਹ ਵੇਖਣ ਦਿਆ ਜੀ ਪੰਛੀਆਂ ਨੂੰ। ਹਾਂਜੀ, ਬਦਕ ਸੋਚਤ ਰਿਦੇ ਬਿਲੰਦ ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਹੈ ਤੇ ਸ਼ਿਕਾਰੀ ਹੈ, ਕਠੋਰ ਮਨ ਦਾ ਮਾਲਕ ਹੈ, ਪਰ ਸਾਧ ਸੰਗਤ ਦਸਵੇਂ ਪਾਤਸ਼ਾਹ ਦੱਸਦੇ ਹੈ ਸ਼ਿਕਾਰੀ ਦੇ ਮਨ ਦਾ ਕੋਮਲਤਾਈ ਵਾਲਾ ਖਾਨਾ ਖੁੱਲ੍ਹ ਗਿਆ ਜੀ, ਕੋਮਲਤਾਈ ਵਾਲਾ ਖਾਨਾ ਖੁੱਲ੍ਹ ਗਿਆ ਜੀ ਉਹਦੇ ਅੰਦਰ ਦਾ। ਹਾਂਜੀ, ਮਨ ਸੋ ਕਹੇ ਦਇਆ ਉਰ ਧਰੈ, ਉਹ ਮਨ ਵਿੱਚ ਸੋਚਣ ਦਿਆ ਮਨਾ ਮੈਂ ਪਾਪ ਕਰੀ ਜਾਂਦਾ, ਇਹਨਾਂ ਪੰਛੀਆਂ ਦਾ ਕੀ ਕਸੂਰ ਹੈ, ਜਿਹਨਾਂ ਨੂੰ ਮੈਂ ਮਾਰਨ ਲੱਗਾ ਇਹਨਾਂ ਦਾ ਕੀ ਕਸੂਰ ਹੈ ਇਹਨਾਂ ਪੰਛੀਆਂ ਦਾ। ਹਾਂਜੀ, ਬਨ ਮਹਿ ਤਪਸੀ ਤਪ ਕਰੋ ਕਰੈ, ਅਤੇ ਉਹਦੇ ਮਨ ਵਿੱਚ ਪਤਾ ਕੀ ਆਇਆ ਮਨਾ ਮੇਰੇ ਤੋਂ ਤਾਂ ਚੰਗੇ ਪੰਛੀ ਨੇ, ਕਿਵੇਂ ਚੀਂ ਚੀਂ ਕਰਨ ਦੇ ਹੈ, ਇਉਂ ਲੱਗਦਾ ਜਿਵੇਂ ਰੱਬ ਨੂੰ ਯਾਦ ਕਰਨ ਦੇ ਹੋਣ। ਮਹਾਰਾਜ ਦਸਵੇਂ ਪਾਤਸ਼ਾਹ ਕਹਿੰਦੇ ਉਸ ਤਪਸਵੀ ਦੇ ਮਨ ਵਿੱਚ ਇਹ ਫੁਰਨਾ ਆਇਆ ਵੀ ਮੈਂ ਵੀ ਇੱਥੇ ਬੰਨ ਵਿੱਚ ਬਹਿ ਕੇ, ਜੰਗਲ ਵਿੱਚ ਬਹਿ ਕੇ ਮੈਂ ਵੀ ਤਪ ਕਰਾਂ। ਗੱਜ ਕੇ ਆਖੋ ਵਾਹਿਗੁਰੂ ਗੱਜ ਕੇ ਵਾਹਿਗੁਰੂ। ਸਾਧ ਸੰਗਤ ਜੀ ਇੱਕ ਗੱਲ ਦਾ ਚੇਤਾ ਰੱਖਿਓ, ਜਿਸ ਦਿਨ ਤੁਹਾਡਾ ਚੌਂਕੜਾ ਮਾਰ ਕੇ ਬੈਠਣ ਨੂੰ ਨਾਮ ਜਪਣ ਦਾ ਜੀ ਕਰੇ ਵੀ ਅੱਜ ਨਾ 10 ਘੰਟੇ ਚੌਂਕੜਾ ਮਾਰ ਕੇ ਨਾਮ ਜਪਣਾ, ਅੱਜ 2 ਘੰਟੇ ਚੌਂਕੜਾ ਮਾਰ ਕੇ ਨਾਮ ਜਪਣਾ, ਸਮਝ ਲਿਓ ਉਸ ਦਿਨ ਕੋਈ ਰੱਬ ਦੀ ਮਿਹਰ ਹੋਈ ਆ ਜੀ, ਨਹੀਂ ਤਾਂ ਉਵੇਂ ਨਹੀਂ ਜੇ ਮਨ ਕਰਦਾ। ਗੱਜ ਕੇ ਆਖੋ ਵਾਹਿਗੁਰੂ। ਉਵੇਂ ਤਾਂ ਮਨ ਟੀ ਵੀ ਵੇਖੀ ਜਾਂਦਾ ਸਾਰੀ ਦਿਹਾੜੀ ਜੀ, ਚਲੋ ਟੀ ਵੀ 'ਚ ਚੰਗੀਆਂ ਚੀਜ਼ਾਂ ਵੀ ਹੁੰਦੀਆਂ, ਮੈਂ ਤਾਂ ਡਰਦਾ ਵੀ ਕਥਾ ਵੀ ਟੀ ਵੀ 'ਚ ਜਾ ਰਹੀ ਹੈ। ਹਾਂਜੀ, ਪਰ ਆ ਜਿਹੜੇ ਦੂਜੇ ਨਾਟਕ ਚੇਟਕ ਗਲਤ ਮਲਤ ਬੰਦਾ ਵੇਖਦਾ ਉਹਨਾਂ ਦੀ ਗੱਲ ਕਰਨ ਦਿਆਂ, ਉਵੇਂ ਬੰਦਾ ਟਾਈਮ ਬਰਬਾਦ ਕਰੀ ਜਾਂਦਾ ਜੀ, ਆਪਣਾ ਸਮਾਂ ਸਫਲਾ ਨਹੀਂ ਕਰਦਾ। ਜਿਸ ਦਿਨ ਤੁਹਾਡਾ ਬੈਠ ਕੇ ਫੁਰਨਾ ਬਣੇ, ਅੱਜ 5 ਸੁਖਮਣੀ ਸਾਹਿਬ ਦੇ ਪਾਠ ਕਰਨੇ ਹੈ, ਸਮਝ ਲਿਓ ਉਸ ਦਿਨ ਰੱਬ ਦੀ ਮਿਹਰ ਹੋਈ ਹੈ ਕੋਈ ਜੀ, ਕੋਈ ਰੱਬ ਦੀ ਮਿਹਰ ਹੋ ਗਈ, ਬਖਸ਼ਿਸ਼ ਹੋ ਗਈ ਹੈ। ਭਲੇ ਫੁਰਨੇ ਵੀ ਐਵੇਂ ਨਹੀਂ ਜੇ ਬਣਦੇ, ਭਲੇ ਫੁਰਨੇ ਵੀ ਰੱਬ ਦੀ ਮਿਹਰ ਨਾਲ ਬਣਦੇ ਜੇ। ਉਹ ਕਹਿੰਦਾ ਮੈਂ ਵੀ ਜੰਗਲ ਵਿੱਚ ਬੈਠ ਕੇ ਇੱਥੇ ਤਪ ਕਰਾਂ, ਮੈਂ ਕੀ ਐਵੇਂ ਜਾਨਵਰਾਂ ਨੂੰ ਮਾਰੀ ਜਾਂਦਾ। ਮਹਿ ਪਾਲਕ ਭੀ ਰਾਜ ਤਜਤ ਹੈ, ਬਨ ਮਹਿ ਤਪ ਕਰ ਈਸ਼ ਭਜਤ ਹੈ। ਉਹਨੇ ਮਨ ਵਿੱਚ ਫੁਰਨਾ ਬਣਿਆ ਵੀ ਬੜੇ ਬੜੇ ਰਾਜੇ ਉਹ ਜੰਗਲ ਵਿੱਚ ਤਪ ਕਰਦੇ ਰਹੇ ਅਤੇ ਰਾਜੇ ਬਣ ਗਏ, ਕਈ ਰਾਜੇ ਤੇ ਇੰਨੇ ਭਜਨ ਵਿੱਚ ਲੀਨ ਹੋ ਗਏ, ਇਹਨਾਂ ਕਈਆਂ ਰਾਜਿਆਂ ਨੇ ਨਾਮ ਜਪਿਆ, ਇਹਨਾਂ ਨਾਮ ਜਪਿਆ ਉਹਨਾਂ ਰਾਜ ਭਾਗ ਛੱਡ ਦਿੱਤਾ ਤੇ ਧਿਆਨ ਹੀ ਨਾਮ ਵਾਲੇ ਪਾਸੇ ਕਰ ਲਿਆ। ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਇੱਕ ਰਾਜਾ ਬੜਾ ਪ੍ਰਤਾਪੀ ਸੀਗਾ ਸੰਗਤ ਜੀ, ਬੜਾ ਨਾਮ ਅਭਿਆਸ ਕਰਦਾ ਹੁੰਦਾ ਸੀਗਾ, ਬੜਾ ਉਹਦਾ ਤੇਜ ਪ੍ਰਤਾਪ ਸੀਗਾ, ਰਾਜ ਭਾਗ ਦੇ ਕੰਮ ਬੜੇ ਹੁੰਦੇ ਸੀਗੇ ਉਹਨੇ ਨਾ ਜੀ, ਉਹਨੂੰ ਭਜਨ ਕਰਨ ਦਾ ਬੜਾ ਸ਼ੌਂਕ ਤੇ ਨਾਮ ਜਪਣ ਦਾ ਸਮਾਂ ਨਾ ਮਿਲਣਾ। ਉਹਨੇ ਨੀਯਤ ਕਰਤਾ ਵੀ ਦੁਪਹਿਰ ਦੇ 2 ਵਜੇ ਤੱਕ ਮੇਰੇ ਕੋਲ ਕੋਈ ਨਹੀਂ ਆਏਗਾ, ਲੋਕਾਂ ਫਿਰ ਤੰਗ ਕਰਨਾ ਸ਼ੁਰੂ ਕਰ ਦਿੱਤਾ ਜੀ। ਰਾਜਾ ਸੀਗਾ ਜੀ, ਉਹਦਾ ਨਾਮ ਜਪਣ ਨੂੰ ਜੀ ਕਰਿਆ ਕਰੇ। ਇੱਕ ਦਿਨ ਫਿਰ ਉਹਨੇ ਹੁਕਮਨਾਮਾ ਥੋੜ੍ਹਾ ਸਖਤ ਕਰ ਦਿੱਤਾ, ਮਜਬੂਰੀ ਬਸ ਹੋ ਕੇ, ਮਜਬੂਰੀ ਪੈ ਗਈ ਉਹਨੂੰ, ਹੁਕਮ ਥੋੜ੍ਹਾ ਸਖਤ ਕਰਨਾ ਪੈ ਗਿਆ। ਕਹਿੰਦਾ ਲਓ ਫਿਰ ਜੇ ਤੁਸੀਂ ਮੈਨੂੰ ਨਾਮ ਜਪਣ ਤੋਂ ਤੰਗ ਕਰਨ ਨੂੰ ਨਹੀਂ ਨਾ ਹਟਣਾ, ਜਿਹੜਾ ਦੁਪਹਿਰੇ 2 ਵਜੇ ਤੋਂ ਪਹਿਲਾਂ ਆ ਕੇ ਮੈਨੂੰ ਨਾਮ ਜਪਦੇ ਨੂੰ ਤੰਗ ਕਰੇਗਾ ਉਹਦਾ ਸਿਰ ਵੱਢ ਦਿੱਤਾ ਜਾਏਗਾ। ਗੱਜ ਕੇ ਆਖੋ ਵਾਹਿਗੁਰੂ। ਹੁਣ ਇਹਨੂੰ ਸੋਚੋ ਵੀ ਉਹਨੂੰ ਕਿੰਨਾ ਪਿਆਰ ਹੋਏਗਾ, ਨਹੀਂ ਤਾਂ ਨਾਮ ਜਪਣ ਨੂੰ ਕੋਈ ਐਡੀ ਹੱਦ ਕਰਦੇ ਜੀ। ਉਹ ਨਾਲ ਦਿਆਂ ਰਾਜਾਂ 'ਚ ਪਤਾ ਲੱਗ ਗਿਆ ਅਤੇ ਨਾਲ ਦਾ ਰਾਜਾ ਪਤਾ ਕੀ ਸੋਚਦਾ, ਨਾਲ ਦਾ ਰਾਜਾ ਸੋਚਦਾ ਇਹ ਤਾਂ ਕੰਮ ਹੀ ਬੜਾ ਵਧੀਆ ਬਣ ਗਿਆ। ਕੀ ਕੰਮ ਵਧੀਆ ਬਣਿਆ, 2 ਵਜੇ ਤੱਕ ਉਹਨੇ ਭਜਨ ਕਰਨਾ ਸੀ, ਪਿੱਛੋਂ ਹਮਲਾ ਕਰਕੇ ਸਾਰਾ ਰਾਜ ਭਾਗ ਜਿੱਤ ਲਵਾਂਗੇ। 2 ਵਜੇ ਤੱਕ ਕਿਹੜਾ ਉਹਨੇ ਬਾਹਰ ਆਉਣਾ ਅਤੇ ਸਾਧ ਸੰਗਤ ਉਹਨੇ ਹਮਲਾ ਕਰਨ ਦੀ ਤਿਆਰੀ ਕਰਤੀ ਅਤੇ ਖਬਰ ਰਾਜ ਭਾਗ ਵਿੱਚ ਪਹੁੰਚ ਗਈ। ਰਾਜਾ ਭਜਨ ਕਰਨ ਦਿਆ, ਵਜ਼ੀਰ ਸਿਪਾਹੀ ਉਹਨਾਂ ਚਿਰ ਤੱਕ ਫੌਜ ਨਹੀਂ ਚੜ੍ਹਾ ਸਕਦੇ ਜਿੰਨਾ ਚਿਰ ਤੱਕ ਰਾਜਾ ਹੁਕਮ ਨਹੀਂ ਕਰੇਗਾ। ਅਮੀਰਾਂ ਸਲਾਹ ਵਪਾਰੀ ਵਾਹਿਗੁਰੂ ਵਜ਼ੀਰਾਂ ਨੇ ਸਲਾਹ ਕਰਕੇ ਰਾਜੇ ਦੀ ਮਾਂ ਨੂੰ ਰਾਜੇ ਦੇ ਕੋਲ ਭੇਜਿਆ ਜੀ। ਪਤਾ ਕੀ ਆਖਿਆ, ਕਹਿਣ ਲੱਗੇ ਰਾਜ ਮਾਤਾ ਤੁਸੀਂ ਰਾਜੇ ਦੇ ਕੋਲ ਜਾਓ, ਤੁਹਾਡਾ ਨਹੀਂ ਸਿਰ ਵੱਢੇਗਾ, ਪਰ ਜੇ ਅਸੀਂ ਨਾਮ ਜਪਦਿਆਂ ਤੰਗ ਕਰਾਂਗੇ ਪਤਾ ਨਹੀਂ ਉਹਨੇ ਕੀ ਕਰ ਦੇਣਾ ਹੈ, ਅਤੇ ਕਿਰਪਾ ਕਰੋ।
ਸਾਧ ਸੰਗਤ ਜੀ, ਸਵੇਰ ਦਾ ਸਮਾਂ ਸੀਗਾ, ਮਾਤਾ ਡਰਦੀ ਡਰਦੀ ਅੰਦਰ ਗਈ ਜੀ। ਉਹਨੇ ਗੋਡੇ ਤੋਂ ਫੜ ਕੇ ਰਾਜੇ ਨੂੰ ਹਿਲਾਇਆ, ਪੁੱਤਰ ਜੀ ਦੂਜੇ ਰਾਜ ਭਾਗ ਵਾਲੇ ਹਮਲਾ ਕਰਨ ਦੇ, ਅਤੇ ਜਿਨ੍ਹਾਂ ਦਾ ਸਮਾਂ ਭਜਨ ਦਾ ਪੱਕਾ ਉਹਨਾਂ ਬਾਰੇ ਸੁਣਿਓ ਅਤੇ ਅਰਦਾਸ ਕਰਿਓ ਮਹਾਰਾਜ ਸਾਡਾ ਵੀ ਭਜਨ ਦਾ ਸਮਾਂ ਪੱਕਾ ਬਣੇ। ਬੜੇ ਬੜੇ ਬ੍ਰਹਮ ਗਿਆਨੀ ਮਹਾਂਪੁਰਖ ਟਿੱਚ ਟਾਈਮ ਰੱਖੇ ਜੀ ਉਹਨਾਂ ਨੇ, ਇੰਨੇ ਤੋਂ ਇੰਨੇ ਭਜਨ ਕਰਨਾ ਗੱਲ ਨਹੀਂ ਕਰਨੀ। ਰਾਜਾ ਕਹਿੰਦਾ ਮਾਂ ਇਹ ਸਮਾਂ ਮੇਰੇ ਭਜਨ ਦਾ ਹੈ, ਇਹ ਸਮਾਂ ਸਿਮਰਨ ਦਾ ਹੈ, ਆਉਂਦਾ ਰਾਜਾ ਕਰਦਾ ਹਮਲਾ ਤਾਂ ਕਰ ਦੇਵੇ, ਮਾਂ ਜੇ ਕੋਈ ਹੋਰ ਹੁੰਦਾ ਤਾਂ ਉਹਨੂੰ ਸਜ਼ਾ ਮਿਲਣੀ ਸੀ, ਤੂੰ ਮੇਰੀ ਮਾਂ ਹੈ ਤੇਰਾ ਮੈਂ ਸਤਿਕਾਰ ਕਰਦਾ, ਮਾਂ ਵਾਪਸ ਮੁੜ ਜਾ, ਹੁੰਦਾ ਰਾਜ ਭਾਗ 'ਤੇ ਹਮਲਾ ਤਾਂ ਹੋ ਜੇ, ਮੈਂ ਨਾਮ ਜਪਣਾ ਹੈ। ਗੱਜ ਕੇ ਆਖੋ ਵਾਹਿਗੁਰੂ, ਮੈਂ ਨਾਮ ਜਪਣਾ। ਅਤੇ ਸਾਧ ਸੰਗਤ ਜੀ ਉਹ ਮਾਂ ਨੂੰ ਭੇਜਤਾ, ਸਾਰੇ ਚਿੰਤਤ ਹੋਏ ਬੈਠੇ, ਅਤੇ ਥੋੜ੍ਹੇ ਸਮੇਂ ਬਾਅਦ ਰਾਜਾ ਬਾਹਰ ਆਇਆ ਜੀ। ਕਹਿੰਦਾ ਘੋੜਾ ਖੋਲ੍ਹੋ ਮੇਰਾ, ਸਾਰੇ ਖੁਸ਼ ਹੋ ਗਏ, ਘੋੜਾ ਖੋਲ੍ਹਿਆ, ਫੌਜਾਂ ਲਈਆਂ, ਦੂਜਾ ਰਾਜਾ ਆ ਰਿਹਾ ਸੀ, ਰਸਤੇ ਵਿੱਚ ਜੰਗ ਹੋਈ, ਥੋੜ੍ਹੇ ਜਿਹੇ ਸਮੇਂ ਵਿੱਚ ਸਭ ਨੂੰ ਮਾਰ ਕੇ ਭਜਾ ਤਾ ਜੀ, ਦੁਪਹਿਰ ਦੇ 2 ਵੱਜਣ ਤੋਂ ਪਹਿਲਾਂ। ਅਤੇ ਘੋੜਾ ਅਜੇ ਲੱਗਾ, ਉੱਧਰੋਂ 2 ਵੱਜੇ, ਇੱਕ ਰਾਜਾ ਇੱਕ ਪਾਸਿਓ ਦੂਜੇ ਬੰਨੇ ਨਿਕਲ ਗਿਆ, ਅਤੇ ਜਿਹੜਾ ਰਾਜਾ ਅੰਦਰ ਬੈਠਾ ਭਜਨ ਕਰਨ ਦਿਆ ਸੀ ਨਾ ਜੀ, ਉਹ ਬਾਹਰ ਆਇਆ ਜੀ। ਉਹਨੇ ਵੇਖਿਆ ਸਾਰੇ ਸਿਪਾਹੀ ਥੱਕੇ ਟੁੱਟੇ ਹੈ, ਘੋੜਾ ਮੇਰਾ ਖੁੱਲ੍ਹਿਆ, ਘੋੜੇ ਨੂੰ ਪਰਸੀਨਾ ਆਇਆ। ਉਹਨੇ ਪੁੱਛਿਆ ਵੀ ਕਿੱਥੇ ਘੋੜਾ ਕਿੱਥੇ ਲੈ ਕੇ ਗਏ ਸੀ, ਤੁਸੀਂ ਕਿੱਥੇ ਗਏ ਸਾਰੇ? ਉਹ ਕਹਿੰਦੇ ਰਾਜਾ ਜੀ ਤੁਸੀਂ ਆਪ ਹੀ ਤਾਂ ਹੁਣੇ ਸਾਡੀ ਅਗਵਾਈ ਕੀਤੀ, ਜੰਗ ਜਿੱਤ ਕੇ ਆਏ, ਰਾਜੇ ਨੂੰ ਭਜਾ ਕੇ ਆਏ ਹੋ। ਉਹ ਕਹਿੰਦਾ ਵੀ ਮੈਂ ਤਾਂ ਕਿਤੇ ਵੀ ਨਹੀਂ ਗਿਆ। ਉਹ ਕਹਿੰਦੇ ਹੱਦ ਹੋ ਗਈ, ਹੁਣੇ ਤਾਂ ਤੁਸੀਂ ਆ ਕੇ ਕਿਹਾ ਸੀ ਚਲੋ ਚੱਲੀਏ ਅਤੇ ਆਪਾਂ ਜੰਗ ਜਿੱਤ ਕੇ ਆਏ ਹਾਂ। ਅਤੇ ਰਾਜੇ ਨੂੰ ਫਿਰ ਸਮਝ ਆਈ, ਕਹਿੰਦੇ ਓਹੋ ਉਹ ਮੈਂ ਨਹੀਂ ਸਾਂ, ਉਹ ਜਿਹੜਾ ਭਜਨ ਕਰਨ ਆ ਸਾਂ ਉਹ ਮੇਰਾ ਰੂਪ ਬਣਾ ਕੇ ਆਇਆ ਸੀਗਾ ਜੀ, ਉਹ ਮੇਰਾ ਰੂਪ ਬਣਾ ਕੇ ਆਇਆ ਸੀ ਜਿਹੜੇ ਭਜਨ ਕਰਦੇ। ਬੜੇ ਬੜੇ ਰਾਜੇ ਵੀ ਭਜਨ ਕਰਨ ਵਾਲੇ ਹੋਏ ਹੈ, ਮੇਰੇ ਸੁਣਾਉਣ ਦਾ ਮਤਲਬ ਇਹ ਸੀਗਾ। ਬੜੇ ਬੜੇ ਰਾਜੇ ਭਜਨ ਬੰਦਗੀ ਸਿਮਰਨ ਵਾਲੇ ਹੋਏ, ਬੜੇ ਬੜੇ ਰਾਜੇ ਮਹਾਂਪੁਰਖ। ਹਾਂਜੀ, ਉਹ ਸ਼ਿਕਾਰੀ ਸੋਚਣ ਦੇ ਆ ਵੀ ਬੜੇ ਬੜੇ ਰਾਜੇ ਵੀ ਭਜਨ ਕਰਦੇ ਤੇ ਮੈਂ ਕਿਉਂ ਨਹੀਂ ਕਰਦਾ। ਹਾਂਜੀ, ਹਮ ਨਰ ਤਨ ਹੋਵੇ ਅਸ ਪਾਪੀ, ਮੈਂ ਮਨੁੱਖਾ ਸਰੀਰ ਧਾਰਨ ਕੀਤਾ, ਕਈ ਜੰਗਲ ਵਿੱਚ ਭਗਤੀ ਕਰਨ ਆਉਂਦੇ, ਮੈਂ ਸ਼ਿਕਾਰ ਕਰਨ ਆਇਆ ਇੱਥੇ, ਉਸ ਸਮੇਂ ਕਰਦੇ ਸੀਗੇ। ਇਹ ਸਾਖੀ 10ਵੇਂ ਪਾਤਸ਼ਾਹ ਸੁਣਾ ਰਹੇ ਹੈ ਵੀ ਮੈਂ ਉਹ ਭਜਨ ਕਰਨ ਦੇ ਆ ਜੰਗਲ 'ਚ, ਅਤੇ ਮੈਂ ਇੱਥੇ ਆ ਕੇ ਬੰਦੇ ਮਾਰਨ ਆ, ਸ਼ਿਕਾਰ ਕਰਨ ਆ, ਜਾਨਵਰ ਮਾਰਨ ਆ, ਇੰਨਾ ਪਾਪ ਮੈਂ ਕਰ ਰਿਹਾ। ਇਹ ਚੰਗੇ ਕਰਮ ਸੀਗੇ ਵੀ ਉਹਨੂੰ ਆਪਣਾ ਔਗੁਣ ਵੇਖ ਰਿਹਾ ਸੀਗਾ ਜੀ। ਹਾਂਜੀ, ਬਨ ਮੈਂ ਭੀ ਹਮ ਆਏ ਜਤਾਪੀ, ਮੈਂ ਜਦੋਂ ਵੀ ਬਣ ਵਿੱਚ ਆਉਂਦਾ ਮੈਂ ਪਾਪ ਕਰਦਾ, ਅਤੇ ਮੈਂ ਕਈਆਂ ਨੂੰ ਵੇਖਿਆ, ਕਈ ਚੌਂਕੜੀ ਮਾਰ ਕੇ ਇਕਾਂਤ ਵਿੱਚ ਨਾਮ ਜਪ ਰਹੇ ਹੁੰਦੇ ਆ। ਹਾਂਜੀ, ਹਤੈ ਜੀਵ ਗਨ ਮਹਾਂ ਸੰਤਾਪੀ, ਭਲੋ ਕਰਮ ਨਹਿ ਕੀਨ ਕਤਾਪੀ, ਇਹ ਤਾਂ ਮੈਂ ਚੰਗਾ ਕਰਮ ਨਹੀਂ ਕੀਤਾ, ਇਹ ਮੈਂ ਮਾੜਾ ਕੰਮ ਕੀਤਾ। 10ਵੇਂ ਪਾਤਸ਼ਾਹ ਕਥਾ ਸੁਣਾ ਰਹੇ ਅਤੇ ਸਾਰੇ ਬੜੇ ਧਿਆਨ ਨਾਲ ਸੁਣ ਰਹੇ ਹੈ। ਹਾਂਜੀ, ਜਹਾਂ ਆਏ ਨਰ ਜਨਮ ਸੁਧਾਰ, ਇੱਥੇ ਆ ਕੇ ਬੰਦੇ ਜਨਮ ਸੁਧਾਰ ਦੇ ਨਾਮ ਜਪਦੇ, ਅਤੇ ਮੈਂ ਇੱਥੇ ਆ ਕੇ ਗਲਤ ਕੰਮ ਕਰਨ ਆ। ਗੱਜ ਕੇ ਆਖੋ ਵਾਹਿਗੁਰੂ। ਬਸ ਇਹ ਇਸੇ ਤਰ੍ਹਾਂ ਗੁਰੂ ਘਰ ਦੀ ਖੇਡ ਹੈ, ਕਈ ਤਾਂ ਗੁਰੂ ਘਰ ਵਿੱਚ ਆ ਕੇ ਖੁਸ਼ੀਆਂ ਪ੍ਰਾਪਤ ਕਰ ਲੈਂਦੇ ਹੈ, ਅਤੇ ਸਾਧ ਸੰਗਤ ਜੀ ਕਈ ਗੁਰੂ ਘਰ ਆ ਕੇ ਪੰਡ ਚੁੱਕ ਕੇ ਸਿਰ 'ਤੇ ਲੈ ਕੇ ਜਾਂਦੇ ਦੂਜਿਆਂ ਦੇ ਪਾਪਾਂ ਦੀ ਜੀ। ਹਾਂਜੀ, ਦੂਜਿਆਂ ਦੇ ਪਾਪਾਂ ਦੀ ਪੰਡ ਚੁੱਕ ਕੇ ਸਿਰ 'ਤੇ ਰੱਖ ਕੇ ਲੈ ਜਾਂਦੇ ਜੀ। ਉਹ ਬੜਾ ਹੈਰਾਨ, ਕਹਿੰਦਾ ਹੱਦ ਹੋ ਗਈ, ਇਸੇ ਜੰਗਲ ਵਿੱਚ ਕੋਈ ਭਜਨ ਕਰਨ ਦਿਆ ਅਤੇ ਮੈਂ ਸ਼ਿਕਾਰ ਕਰਨ ਆ, ਜੀਵ ਮਾਰਨ ਆ। ਹਾਂਜੀ, ਤਹਾਂ ਪਹੁੰਚ ਹਮ ਜੀਵਨ ਮਾਰ, ਹਾਂਜੀ ਥਿਕ ਹਮ ਜਨਮ ਕਰਮ ਥ੍ਰਿਕ ਬ੍ਰਿੰਦ। ਸੁਣਿਓ, ਜਿਨ੍ਹਾਂ ਦੀ ਕਿਸਮਤ ਜਾਗਦੀ ਹੈ ਉਹ ਸ਼ਿਕਾਰੀ 10ਵੇਂ ਪਾਤਸ਼ਾਹ ਕਹਿੰਦੇ ਆਪਣੇ ਆਪ ਨੂੰ ਲਾਹਨਤਾਂ ਪਾਉਣ ਲੱਗ ਪਿਆ, ਉੱਥੇ ਮੇਰੇ ਜਨਮ 'ਤੇ ਧਿਕਾਰ ਹੈ, ਮੈਂ ਖੱਟਿਆ ਹੀ ਨਹੀਂ ਕੁਛ ਹੁਣ ਤੱਕ ਆਪਣੇ ਜਨਮ ਵਿੱਚ, ਮੈਂ ਹੁਣ ਤੱਕ ਖੱਟਿਆ ਕੀ ਹੈ? ਆਪਾਂ ਖੁਦ ਹਿਸਾਬ ਲਾ ਲਈਏ, ਸਾਧ ਸੰਗਤ ਜੀ ਬੰਦਾ ਕੀ ਖੱਟ ਰਿਹਾ, ਕੀ ਖੱਟਿਆ ਹੁਣ ਤੱਕ?
ਕੋਈ ਗੁਰੂ ਘਰ ਆਉਂਦੇ ਹਾਂ, ਕੋਈ ਬਖਸ਼ਿਸ਼ ਆਨੰਦ ਮਹਾਰਾਜ ਦੀ ਮਿਹਰ ਨਾਲ ਪ੍ਰਾਪਤ ਹੋਇਆ ਕਿ ਨਹੀਂ, ਕਿ ਅਜੇ ਆਉਣਾ ਜਾਣਾ ਹੀ ਬਣਿਆ? ਹਾਂਜੀ, ਜਿਸ ਤੇ ਹਿੰਸਾ ਕਰਤ ਬਿਲੰਦ, ਮੈਂ ਤੇ ਹਿੰਸਾ ਹੀ ਕਰਦਾ ਰਿਹਾ, ਇੱਥੇ ਦੂਜੇ ਆ ਕੇ ਨਾਮ ਜਪਦੇ ਰਹੇ ਹੈ। ਹਾਂਜੀ, ਹਟਿਓ ਤਬੈ ਉਰ ਵਿਖੇ ਵਿਚਾਰੀ, ਉਹਨੇ ਆਪਣੇ ਹਿਰਦੇ ਵਿੱਚ ਵਿਚਾਰ ਕੀਤੀ ਤੇ ਉਹਨੇ ਪੱਕਾ ਫੁਰਨਾ ਬਣਾ ਲਿਆ ਵੀ ਅੱਜ ਤੋਂ ਬਾਅਦ ਜੀਵਾਂ ਨੂੰ ਨਹੀਂ ਮਾਰਨਾ, ਸ਼ਿਕਾਰ ਨਹੀਂ ਕਰਨਾ ਮੈਂ। ਹਾਂਜੀ, ਬਿਕਰਮਜੀਤ ਅਬੈ ਉਪਕਾਰੀ, ਬਿਕਰਮਜੀਤ ਰਾਜਾ ਜਿਹੜਾ ਉਹ ਬੜਾ ਪਰਉਪਕਾਰੀ ਰਾਜਾ, ਮਹਾਰਾਜ ਉਹਦੇ ਸਮੇਂ ਦੀ ਗੱਲ ਸੁਣਾਉਂਦੇ ਆ। ਹਾਂਜੀ, ਤਿਸ ਢਿੱਗ ਚੱਲ ਕਰ ਜਨਮ ਸੁਧਾਰੋ, ਉਹ ਨਾਮ ਵੀ ਜਪਦਾ ਹੈ ਤੇ ਹੁਣ ਮੈਂ ਰਾਜੇ ਬਿਕਰਮਜੀਤ ਦੇ ਕੋਲ ਜਾਵਾਂਗਾ, ਉਹਨੂੰ ਸਜਾ ਆਪਣੇ ਆਪ ਨੂੰ ਲਵਾਵਾਂਗਾ ਤੇ ਫਿਰ ਨਾਮ ਜਪਣ ਵਾਲੇ ਪਾਸੇ ਤੁਰਾਂਗਾ। ਹਾਂਜੀ, ਸਾਹੋ ਦੰਡ ਅੱਗ ਭਾਰ ਉਤਾਰੋ, ਇਹ ਜਿਹੜਾ ਪਾਪਾਂ ਦਾ ਭਾਰ ਮੈਂ ਜੀਵ ਮਾਰ ਮਾਰ ਕੇ ਇਕੱਠਾ ਕਰ ਲਿਆ, ਇਹ ਪੰਡ ਮੈਂ ਹੁਣ ਲਾ ਦਿਆਂਗਾ। ਰਾਜਾ ਨਾਮ ਜਪਦਾ ਰਾਜੇ ਨੂੰ ਕਵਾਂਗਾ, ਮੈਨੂੰ ਕੋਈ ਸਜਾ ਦੇ ਜਿਹਦੇ ਨਾਲ ਮੇਰਾ ਭਾਰ ਉਤਰ ਜਾਏਗਾ। ਹਾਂਜੀ, ਇਮ ਵਿਚਾਰ ਤਿਸ ਪੁਰ ਕੋ ਚਾਲਾ, ਇਹ ਵਿਚਾਰ ਕਰਕੇ ਸ਼ਿਕਾਰੀ ਆਪਣੇ ਘਰ ਨਹੀਂ ਗਿਆ ਜੀ, ਘਰ ਨਹੀਂ ਗਿਆ, ਉਹ ਰਾਜੇ ਬਿਕਰਮਜੀਤ ਕੋਲ ਚਲੇ ਗਿਆ, ਦਸਵੇਂ ਪਾਤਸ਼ਾਹ ਕਹਿੰਦੇ। ਹਾਂਜੀ, ਆਗੇ ਆਵਤ ਹੁਤੋ ਪਵਾਲਾ, ਉਹ ਰਾਜਾ ਬਿਕਰਮਜੀਤ ਕੋਲ ਜਾ ਰਿਹਾ ਸੀਗਾ, ਅੱਗੋਂ ਸਾਧ ਸੰਗਤ ਜੀ ਰਾਜਾ ਬਿਕਰਮਜੀਤ ਰਸਤੇ ਵਿੱਚ ਹੀ ਮਿਲ ਪਿਆ ਜੀ ਉਸ ਰਾਜੇ ਸ਼ਿਕਾਰੀ ਨੂੰ। ਹਾਂਜੀ, ਚੜਿਓ ਤੁਰੰਗ ਸੰਗ ਜਿਹ ਸੈਨਾ, ਸਮੁੱਖ ਪਾਰਥੀ ਦੇਖਿਓ ਨੈਨਾ, ਰਾਜੇ ਦੀ ਸੈਨਾ ਵੇਖੀ, ਰਾਜੇ ਨੂੰ ਆਉਂਦਿਆਂ ਵੇਖਿਆ ਤੇ ਸਾਧ ਸੰਗਤ ਜੀ ਉਹਦੇ ਮਨ ਵਿੱਚ ਉਹਨੇ ਵੇਖ ਕੇ ਬੜਾ ਹੈਰਾਨ ਹੋਇਆ ਵੀ ਇਹ ਅੱਗੋਂ ਹੀ ਮਿਲ ਪਿਆ ਮੈਨੂੰ। ਹਾਂਜੀ, ਪਾਪੀ ਜਾਨ ਲੀਨ ਪਕੜਾਏ, ਬੰਦ ਪੰਚ ਦਿਨ ਦਈ ਸਜਾਏ, ਰੱਜ ਕੇ ਆਖੋ ਵਾਹਿਗੁਰੂ। ਤੇ ਸਾਧ ਸੰਗਤ, ਮਹਾਰਾਜ ਨੇ ਇਹਦਾ ਭਲਾ ਕਰਨਾ ਸੀਗਾ ਜੀ, ਇਹਨੂੰ ਸ਼ਿਕਾਰੀ ਤੋਂ ਸੰਤ ਬਣਾਉਣਾ ਸੀਗਾ ਜੀ। ਇਹਨੇ ਬਿਕਰਮਜੀਤ ਨੇ ਇਹਨੂੰ ਕੋਈ ਦਬਕੇ ਨਾ ਪੁੱਛਿਆ ਭਾਈ ਕੀ ਕਰਦਾ ਇੱਥੇ, ਤੈਨੂੰ ਨਹੀਂ ਪਤਾ ਇਹ ਇੱਥੇ ਜੰਗਲ ਵਿੱਚ ਕੁਝ ਕਰਨਾ ਮਨਾ ਹੈ, ਇਹ ਜੰਗਲ ਮੈਂ ਖੁਦ ਤਿਆਰ ਕਰਵਾਇਆ ਸਾਧੂਆਂ ਸੰਤਾਂ ਦੇ ਬੈਠਣ ਵਾਸਤੇ, ਕੁਝ ਜਾਨਵਰ ਵੀ ਛੱਡੇ ਹੈ। ਇਹਨੇ ਫਿਰ ਨਾ ਜੀ ਇਸ ਬੰਦੇ ਨੇ ਸੋਚਿਆ ਜੇ ਮੈਂ ਆਪ ਕਹਾਂਗਾ ਮੈਂ ਸੁਧਰਨਾ ਚਾਹੁੰਦਾ, ਇਹਨੇ ਮੈਨੂੰ ਦੰਦ ਨਹੀਂ ਦੇਣਾ ਅਤੇ ਮੈਂ ਸਜਾ ਸਹਿਣੀ ਚਾਹੁੰਦਾ, ਮੇਰੇ ਪਾਪਾਂ ਦਾ ਭਾਰ ਘੱਟ ਹੋਵੇ। ਹਾਂਜੀ, ਇਹਨੇ ਫਿਰ ਜਾਣ ਬੁੱਝ ਕੇ ਕਿਹਾ ਰਾਜਾ ਜੀ ਮੈਂ ਤਾਂ ਹਿਰਣ ਮਾਰਾਂਗਾ, ਸ਼ਿਕਾਰ ਕਰਾਂਗਾ ਇੱਥੇ। ਰਾਜਾ ਕਹਿੰਦਾ ਇਹ ਜੰਗਲ ਮੈਂ ਵੈਸੇ ਤਿਆਰ ਕੀਤਾ, ਇੱਕ ਝਿੜੀ ਤਿਆਰ ਕੀਤੀ ਹੈ, ਇੱਥੇ ਸਾਧੂ ਸੰਤ ਬੈਠਣ ਨਾਮ ਜਪਣ, ਕਿੱਡਾ ਚੰਗਾ ਰਾਜਾ ਹੋਏਗਾ ਜੀ ਉਹ, ਗੱਜ ਕੇ ਆਖੋ ਵਾਹਿਗੁਰੂ। ਰਾਜਾ ਬਿਕਰਮਜੀਤ ਦੀ ਸੋਚ ਕਿੰਨੀ ਵਧੀਆ ਹੋਏਗੀ ਵੀ ਉਹਨੇ ਜੰਗਲ ਇੱਕ ਐਸਾ ਬਣਾਇਆ ਜਿੱਥੇ ਰੱਬ ਦੇ ਪਿਆਰੇ ਆ ਕੇ ਨਾਮ ਜਪਣ, ਇਕਾਂਤ ਥਾਂ ਬਣਾ ਦਿੱਤੇ, ਅਤੇ ਜਿਹੜਾ ਕਹੇ ਜੀ ਇੱਥੇ ਕਿਉਂ ਜਪਦਾ, ਇੱਥੇ ਕਿਉਂ ਜਪਦਾ, ਹੁਣ ਬੰਦਾ ਸੋਚੇ ਵੀ ਸੋਚ ਦਾ ਕਿੰਨਾ ਫਰਕ ਹੈ। ਅਤੇ ਦੂਜੇ ਪਾਸੇ ਆਪਣੇ ਆਪ ਨੂੰ ਸਜਾ ਲਵਾ ਕੇ ਆਨੰਦ ਆਉਂਦੇ ਆ ਜੀ ਉਹਨੂੰ, ਸ਼ਿਕਾਰੀ ਨੂੰ। ਰਾਜਾ ਕਹਿੰਦਾ ਅੱਛਾ ਜੇ ਤੂੰ ਸ਼ਿਕਾਰ ਕਰਨਾ ਨਹੀਂ ਹਟਣਾ, ਉਹਨੇ ਆਪਣੇ ਵੱਲੋਂ ਆਖਿਆ ਨਾ ਝੂਠ ਆਖਦਾ ਵੀ ਮੈਨੂੰ ਇਸੇ ਬਹਾਨੇ ਸਜਾ ਮਿਲੇਗੀ, ਮੇਰਾ ਭਲਾ ਹੋਏਗਾ। ਕਹਿੰਦੇ ਫੜ ਲਓ ਇਹਨੂੰ ਭਾਈ, ਇਹਦੀਆਂ ਇਹਦੇ ਹੱਥ ਪੈਰ ਬੰਨ੍ਹ ਦਿਓ। ਹਾਂਜੀ, ਇੱਕ ਦਾਸੀ ਨੇ ਮਾਰਤ ਦੇਖਾ, ਇਹਨੂੰ ਮਾਰ ਕੇ ਇੱਕ ਬੰਨੇ ਕੈਦ ਵਿੱਚ ਪਾਓ ਭਾਈ। ਹਾਂਜੀ, ਮਨ ਮਹਿ ਉਪਜੀ ਦਇਆ ਵਿਸ਼ੇਸ਼ਾ, ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਉਹਨੂੰ ਕੈਦ ਵਿੱਚ ਪਾ ਦਿੱਤਾ, ਉਹਦਾ ਦਾੜਾ ਥੋੜ੍ਹਾ ਥੋੜ੍ਹਾ ਆਇਆ ਸੀਗਾ ਸ਼ਿਕਾਰੀ ਦਾ, ਉਮਰ ਅਜੇ ਬਹੁਤੀ ਵੱਡੀ ਨਹੀਂ ਸੀਗੀ ਜੀ। ਅਤੇ ਸ਼ਿਕਾਰੀ ਦਾ ਜਿਹੜਾ ਸਰੀਰ ਸੀਗਾ ਨਾ ਜੀ, ਕਈ ਲੜਕਿਆਂ ਦਾ ਸਾਧ ਸੰਗਤ ਜੀ ਲੜਕੀਆਂ ਵਰਗਾ ਸਰੀਰ ਹੁੰਦਾ ਹੈ ਜੀ। ਹਾਂਜੀ, ਉਹਨੇ ਫਿਰ ਆਖਿਆ, ਉਸ ਇੱਕ ਦਾਸੀ ਨੇ ਵੇਖ ਲਿਆ ਸ਼ਿਕਾਰੀ ਨੂੰ, ਹੈ ਇਸਤਰੀ, ਅਤੇ ਦਸਵੇਂ ਪਾਤਸ਼ਾਹ ਕਹਿੰਦੇ ਉਹਦੇ ਮਨ ਵਿੱਚ ਦਇਆ ਆ ਗਈ ਜੀ ਵੀ ਨੌਜਵਾਨ ਬੱਚਾ ਹੈ, ਅਤੇ ਰਾਜਾ ਬਿਕਰਮਜੀਤ ਨੇ ਫੜਾ ਲਿਆ ਇਹਨੂੰ, ਅਤੇ ਇਹਦਾ ਮੈਂ ਭਲਾ ਕਰਦਿਆਂ। ਹਾਂਜੀ, ਜੇ ਬੀਬੀ ਸਾਧ ਸੰਗਤ ਜੀ ਨਿੰਦਿਆ ਚੁਗਲੀ ਵਾਲੇ ਪਾਸੇ ਜਾਵੇ ਉੱਧਰ ਵੀ ਹੱਦ ਹੈ, ਅਤੇ ਜੇ ਸਾਧ ਸੰਗਤ ਜੀ ਇਸਤਰੀ ਨਾਮ ਜਪਣ ਵਾਲੇ ਪਾਸੇ ਜਾਵੇ ਉੱਧਰ ਵੀ ਹੱਦ ਹੈ, ਅਤੇ ਸਾਧ ਸੰਗਤ ਜੀ ਜੇ ਪਰ ਉਪਕਾਰ ਕਰਨ ਵਾਲੇ ਪਾਸੇ ਆ ਜਾਏ ਤਾਂ ਉੱਧਰ ਵੀ ਹੱਦ ਹੀ ਕਰ ਦੇਗੀ ਜੀ। ਗੱਜ ਕੇ ਆਖੋ ਵਾਹਿਗੁਰੂ। ਅੰਦਰ ਪਾਵਰ ਸ਼ਕਤੀ ਤਾਕਤ ਇੰਨੀ ਹੈ, ਅਤੇ ਮੇਰੀ ਬੇਨਤੀ ਇਹ ਸ਼ਕਤੀ ਨਾਮ ਸਿਮਰਨ ਵਾਲੇ ਪਾਸੇ ਅਤੇ ਦਇਆ ਵਾਲੇ ਪਾਸੇ ਲਾਉਣੀ ਚਾਹੀਦੀ ਬੰਦੇ ਨੂੰ ਜੀ, ਇਸ ਪਾਸੇ ਲਾਉਣੀ ਚਾਹੀਦੀ ਹੈ। ਉਹ ਬੀਬੀ ਦੇ ਚਰਨ ਧੋ ਧੋ ਕੇ ਪੀਓ,
ਸਤਿਕਾਰ ਵਜੋਂ ਕਹਿੰਦੇ ਹਾਂ ਸਾਧ ਸੰਗਤ ਜੀ, ਇਹਨੂੰ ਇਹ ਨਾ ਕਿਹੋ ਵੀ ਮੈਂ ਗਲਤ ਪ੍ਰਚਾਰ ਕਰਨਾ ਸ਼ੁਰੂ ਕਰਤਾ। ਕਹਿਣ ਦਾ ਭਾਵ ਇਹ ਮੁਹਾਵਰਾ, ਕਹਿਣ ਦਾ ਭਾਵ ਉਹਦਾ ਸਤਿਕਾਰ ਕਰੋ ਜਿਹੜੀ ਇਹ ਆਖ ਰਹੀ ਹੈ, ਛੱਡੋ ਖੈੜਾ ਵਾਹਿਗੁਰੂ ਦਾ ਨਾਮ ਜਪੋ ਜੀ। ਹਾਂਜੀ, ਜਿਹੜੇ ਆਪਣੇ ਪਤੀ ਨੂੰ ਆਖੇ ਪਤੀ ਜੀ ਛੱਡੋ ਖੈੜਾ ਵਾਹਿਗੁਰੂ ਜੀ ਦਾ ਨਾਮ ਜਪੋ, ਅਤੇ ਜਿਹੜਾ ਹੋਰ ਹੀ ਕੁਝ ਸਿਖਾਈ ਜਾਵੇ ਵਾਹਿਗੁਰੂ ਬਖਸ਼ੀ ਲਵੇ ਜੀ। ਹਾਂਜੀ, ਰਾਮ ਜੀ ਨੂੰ ਬਨਵਾਸ ਕਿਉਂ ਦਿੱਤਾ ਜੀ? ਦਸ਼ਰਥ ਦੀ ਪਤਨੀ ਨੇ ਸਾਧ ਸੰਗਤ ਜੀ ਸ਼੍ਰੀ ਰਾਮ ਜੀ ਦੇ ਬਾਰੇ ਭੜਕਾ ਬੜਾ ਦਿੱਤਾ ਜੀ, ਕਕਈ ਨੇ ਭੜਕਾ ਬੜਾ ਦਿੱਤਾ ਵੀ ਇਹ ਨਹੀਂ ਰਹਿਣਾ ਚਾਹੀਦਾ, ਇਹਨੂੰ ਇੱਥੋਂ ਭੇਜ ਦਿਓ। ਅਤੇ ਇੱਕ ਬੰਨੇ ਰਾਮ ਜੀ ਦੇ ਮਾਤਾ ਜੀ ਵੀ ਬੜੇ ਸੰਤੋਖੀ, ਇਸਤਰੀਆਂ ਹੀ ਨੇ, ਫਰਕ ਬੜਾ। ਦਸਵੇਂ ਪਾਤਸ਼ਾਹ ਮਹਾਰਾਜ ਕਹਿੰਦੇ ਹੈ ਉਹਨੂੰ ਵੇਖ ਕੇ ਲੜਕੇ ਨੂੰ ਅਤੇ ਬੀਬੀ ਦੇ ਮਨ ਵਿੱਚ ਦਇਆ ਆ ਗਈ ਜੀ, ਵੀ ਇਹਦਾ ਮੈਂ ਭਲਾ ਕਰਾਂ, ਜਿੰਨਾ ਹੋ ਸਕਦਾ ਇਹਦਾ ਓਨਾ ਭਲਾ ਕਰਾਂ। ਹਾਂਜੀ, ਪੁਰਖ ਵੇਖ ਧਰ ਆਪ ਬੰਧਾਇਓ, ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਉਹਨੇ ਉਸ ਲੜਕੇ ਵਰਗੇ ਕੱਪੜੇ ਸਵਾਏ ਜੀ, ਉਸ ਲੜਕੇ ਵਰਗੇ ਕੱਪੜੇ ਪਾਏ, ਆਪਣੇ ਸਿਰ 'ਤੇ ਪੱਗ ਬੰਨ ਲਈ, ਦਾੜਾ ਜਿਹੜਾ ਥੋੜ੍ਹਾ ਹੀ ਥੋੜ੍ਹਾ ਸੀਗਾ, ਉਹਨੇ ਸਿਪਾਹੀਆਂ ਨੂੰ ਮਾਇਆ ਦਿੱਤੀ। ਮਾਇਆ ਦੇ ਕੇ ਆਖਿਆ ਵੀਰੋ ਤੁਸੀਂ ਬੰਦਾ ਹੀ ਰੱਖਣਾ, ਰਾਜੇ ਨੂੰ ਨਾ ਚੇਤਾ ਆਇਆ, ਰਾਜੇ ਨੇ ਸਾਰੀ ਉਮਰ ਨਹੀਂ ਇਹਦੇ ਬਾਰੇ ਪੁੱਛਣਾ, ਅਤੇ ਤੁਸੀਂ ਇਹਨੂੰ ਛੱਡ ਦਿਓ, ਤੇਰੀ ਥਾਂ 'ਤੇ ਮੈਨੂੰ ਬੰਨ ਦਿਓ ਜੀ, ਇਹਨੂੰ ਛੱਡ ਦਿਓ ਬੱਚੇ ਨੂੰ, ਮੈਂ ਸਾਰੀ ਉਮਰ ਬੱਝੀ ਰਵਾਂਗੀ, ਮੇਰੀ ਕੋਈ ਗੱਲ ਨਹੀਂ। ਰਾਜੇ ਨੂੰ ਨਾ ਚੇਤਾ ਆਵੇ ਇਹਦਾ, ਅਤੇ ਰਾਜੇ ਨੇ ਸਾਰੀ ਉਮਰ ਹੀ ਨਹੀਂ ਇਹਨੂੰ ਸੋਚਣਾ ਵੀ ਉਹ ਕਿੱਥੇ ਗਿਆ, ਰਾਜਿਆਂ ਕੋਲ ਕਿੱਥੋਂ ਸਮਾਂ ਹੈਗਾ, ਅਤੇ ਤੁਹਾਡੀ ਥਾਂ 'ਤੇ ਤੁਹਾਨੂੰ ਇੱਕ ਜੀਵ ਮਿਲਣ ਦਿਆ, ਇਹਨੂੰ ਬੱਚੇ ਨੂੰ ਛੱਡ ਦਿਓ ਅਤੇ ਮੈਨੂੰ ਬੰਨ ਦਿਓ। ਹਾਂਜੀ, ਤਤ ਛਿੰਨ ਫੰਦਕ ਕੋ ਛੁਰਵਾਇਓ, ਉਹਨਾਂ ਨੂੰ ਲਾਲਚ ਆ ਗਿਆ ਜੀ, ਹਰ ਸੰਗਤ ਜੀ ਉਹ ਇਸਤਰੀ ਨੇ ਆਪਣਾ ਆਪਾ ਬਣਾ ਲਿਆ ਅਤੇ ਉਹਨੂੰ ਸ਼ਿਕਾਰੀ ਵੀਰ ਨੂੰ ਛੱਡ ਦਿੱਤਾ। ਸ਼ਿਕਾਰੀ ਆਖੇ ਮੈਂ ਨਹੀਂ ਛੁੱਟਣਾ, ਬੀਬੀ ਆਖੇ ਨਾ ਤੂੰ ਜਾ, ਅਤੇ ਜਾ ਕੇ ਨਾਮ ਜਪ ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਹਾਂਜੀ, ਤੁਸੀਂ ਹੁਣ ਵੇਖ ਲਓ ਜਿਹੜੀ ਆਖੇ ਬੀਬੀ ਜਾ ਕੇ ਨਾਮ ਜਪ, ਉਹਦਾ ਸਤਿਕਾਰ ਕਰੋ, ਅਤੇ ਜਿਹੜੀ ਹੋਰ ਹੀ ਕੁਝ ਸਿਖਾਵੇ ਕਕਈ ਵਾਂਗੂ। ਹਾਂਜੀ, ਬੜਾ ਕੁਝ ਸੰਸਾਰ ਵਿੱਚ ਚੱਲਦਾ ਜੀ, ਇਸ ਸੰਸਾਰ ਉੱਤੇ ਐਸੀਆਂ ਰੂਹਾਂ ਨੇ ਨਾਮ ਜਪਣ ਵਾਲੀਆਂ ਜਿਨ੍ਹਾਂ ਦੇ ਦਰਸ਼ਨ ਕਰਕੇ ਠੰਡ ਪੈਂਦੇ ਜੀ। ਪਿੱਛੇ ਜੇ ਫੇਸਬੁੱਕ 'ਤੇ ਇੱਕ ਮਾਤਾ ਜੀ ਦੀ ਤਸਵੀਰ ਆਈ ਜੀ, ਚਿਹਰੇ 'ਤੇ ਨੂਰ ਪ੍ਰਕਾਸ਼ ਬੜਾ, ਅਤੇ ਉਸ ਮਾਤਾ ਜੀ ਦੇ ਬਾਰੇ ਲਿਖਿਆ ਵੀ ਸਾਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਇਹ ਮਾਤਾ ਜੀ ਇੱਕ ਚੌਂਕੜੇ 'ਚ ਬਹਿ ਕੇ ਕਰ ਲੈਂਦੇ ਪਾਠ ਜੀ। ਹਾਂਜੀ, ਵੇਖੋ ਕਿੱਡੀ ਵੱਡੀ ਗੱਲ ਹੈ, ਸਾਰੀ ਗੁਰਬਾਣੀ ਦਾ ਪਾਠ ਉਹ ਮਾਤਾ ਜੀ ਇੱਕੋ ਚੌਂਕੜੇ 'ਚ ਬਹਿ ਕੇ ਕਰ ਲੈਂਦੇ। ਸਾਧ ਸੰਗਤ, ਕਿੰਨਾ ਜਪ ਤਪ ਹੋਏਗਾ ਜੀ, ਕਿੰਨਾ ਅਭਿਆਸ ਹੋਏਗਾ ਉਹਨਾਂ ਦਾ। ਸ਼ਿਕਾਰੀ ਨੂੰ ਛੱਡ ਦਿੱਤਾ ਗਿਆ ਅਤੇ ਬੀਬੀ ਨੂੰ ਫੜ ਲਿਆ ਜੀ ਉਹਨਾਂ ਨੇ। ਹਾਂਜੀ, ਬੀਤ ਗਇਓ ਜਬ ਇੱਕ ਮਹੀਨਾ, ਅਤੇ ਕੁਦਰਤੀ ਸਾਧ ਸੰਗਤ ਜੀ ਰਾਜੇ ਬਿਕਰਮਜੀਤ ਦੇ ਮਨ ਵਿੱਚ ਦਇਆ ਆ ਗਈ, ਉਹ ਕਹਿਣ ਲੱਗਾ ਵੀ ਮੈਂ ਉਹ ਪਤਾ ਤਾਂ ਕਰਾਂ ਸ਼ਿਕਾਰੀ ਦਾ ਕੀ ਬਣਿਆ। ਜਦੋਂ ਇੱਕ ਮਹੀਨਾ ਲੰਘ ਗਿਆ, ਯਾਦ ਨਰੇਸ਼ਵਰ ਨੇ ਔਰ ਕੀਨਾ, ਬੀਬੀ ਨੇ ਤਾਂ ਸੋਚਿਆ ਸੀ ਵੀ ਰਾਜੇ ਨੇ ਕਦੀ ਯਾਦ ਨਹੀਂ ਕਰਨਾ ਇੰਨੇ ਬੰਦੇ ਨੇ, ਪਰ ਕੁਦਰਤੀ ਬਿਕਰਮਜੀਤ ਰਾਜੇ ਨੇ ਯਾਦ ਕਰ ਲਿਆ ਜੀ, ਲਿਆਓ ਭਾਈ ਉਸ ਸ਼ਿਕਾਰੀ ਨੂੰ। ਹਾਂਜੀ, ਸ਼ਾਹੋ ਬਨਕ ਕੀ ਹੁਤੀ ਸੋ ਜਾਸੀ, ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਇਹ ਕਿਹੇ ਬਾਣੀ ਇਹਦੀ ਬੱਚੀ ਸੀਗੀ ਜੀ, ਸਾਧ ਸੰਗਤ ਦਾਸੀ ਸੀ ਉਹਦੀ, ਅਤੇ ਉਹ ਹੁਣ ਮਜਬੂਰੀ ਵਿੱਚ ਸਿਪਾਹੀਆਂ ਨੂੰ ਉਹ ਬੀਬੀ ਅੱਗੇ ਕਰਨੀ ਪਈ ਜੀ। ਹਾਂਜੀ, ਤਤ ਛਿੰਨ ਗਮਨੀ ਭੂਪਤ ਪਾਸੀ, ਤਤ ਛਿੰਨ ਉਸ ਬੀਬੀ ਨੂੰ ਰਾਜੇ ਬਿਕਰਮਜੀਤ ਦੇ ਸਾਹਮਣੇ ਲਿਜਾਇਆ ਗਿਆ, ਇਹ ਦਸਵੇਂ ਪਾਤਸ਼ਾਹ ਕਥਾ ਸੁਣਾ ਰਹੇ ਨੇ। ਹਾਂਜੀ, ਧਨ ਕੁਛ ਦੇ ਮੁਕਰਾਏ ਸਿਪਾਹੀ, ਉਹਨੇ ਉਹ ਕੁਝ ਮਾਇਆ ਪਹਿਲਾਂ ਹੀ ਦੇ ਦਿੱਤੀ ਸੀ ਅਤੇ ਸਿਪਾਹੀਆਂ ਨੂੰ ਮੁਕਰਾ ਦਿੱਤਾ ਸੀਗਾ ਜੀ। ਹਾਂਜੀ, ਠਾਡੀ ਭਈ ਜਾਏ ਨ੍ਰਿਪ ਪਾਹੀ, ਤੇ ਰਾਜੇ ਦੇ ਸਾਹਮਣੇ ਜਾ ਕੇ ਖਲੋਗੀ। ਹਾਂਜੀ, ਦੇਖ ਚਿੰਨ ਰਾਜਾ ਭਰਮ ਗਇਓ, ਰਾਜਾ ਬੜਾ ਹੈਰਾਨ ਵੀ ਇਹ ਤੇ ਉਹ ਨਹੀਂ ਹੈ, ਗੱਜ ਕੇ ਆਖੋ ਵਾਹਿਗੁਰੂ, ਇਹ ਤੇ ਇਸਤਰੀ ਹੈ। ਹਾਂਜੀ, ਸਭਾ ਵਿਖੇ ਕਹਿ ਪੂਜਨ ਭਇਓ, ਉਹਨੇ ਸਾਰੇ ਸਿਪਾਹੀਆਂ ਨੂੰ ਪੁੱਛਿਆ ਵੀ ਤੁਹਾਨੂੰ ਤੇ ਫੜਾਇਆ ਸੀ ਪੁਰਸ਼, ਤੇ ਇਸਤਰੀ ਕਿਵੇਂ ਬਣ ਗਈ ਹੈ। ਹਾਂਜੀ, ਨਾਰੀ ਕਿੱਥੋਂ ਪੁਰਖ ਤੂੰ ਹੈ, ਤੇ ਫਿਰ ਉਹਨੇ ਪੁੱਛਿਆ ਤੂੰ ਬੀਬੀ ਹੈ ਕਿ ਬੰਦਾ ਭਾਈ ਦੱਸ।
ਹਾਂਜੀ ਕਿਉਂ ਤੂੰ ਪਾਪ ਕਰਤ ਬਹੁ ਰਹਿ ਤੇ ਤੂੰ ਇਹਨੇ ਪਾਪ ਜੇ ਤੂੰ ਪੁਰਸ਼ ਹੈ ਤੇ ਤੂੰ ਇਹਨੇ ਪਾਪ ਕਿਉਂ ਕਰਦਾ ਸੈਂ ਉਹ ਜੰਗਲ 'ਤੇ ਨਾਮ ਜਪਣ ਵਾਲੇ ਜੀਵਾਂ ਵਾਸਤੇ ਸੀਗਾ ਭਜਨ ਕਰਨ ਵਾਲੇ ਸਾਧੂਆਂ ਵਾਸਤੇ ਸੀਗਾ ਤੂੰ ਤਬਾਹੀ ਕਰਦਾ ਸਾਂ ਉੱਥੇ ਜਾ ਕੇ ਹਾਂਜੀ ਸੁਣ ਬੋਲੀ ਹੇ ਭੂਪਤ ਪਾਪੀ ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ ਉਹ ਇਸਤਰੀ ਕਹਿਣ ਲੱਗੀ ਜੀ ਉਹ ਬੜੀ ਸਿਆਣੀ ਸੀ ਜੀ ਕਿਤੇ ਉਹਦੇ ਚੰਗੇ ਭਾਗ ਉਹ ਕਹਿੰਦੀ ਰਾਜਾ ਬਿਕਰਮਜੀਤ ਜੀ ਮੈਂ ਬੜਾ ਪਾਪੀ ਮੈਂ ਹੈ ਬੰਦਾ ਹੀ ਸਾਂ ਕਹਿੰਦੀ ਹਾਂਜੀ ਮੈਂ ਫੰਦਕ ਪਾਪੀ ਸੰਤਾਪੀ ਮੈਂ ਬੜਾ ਵੱਡਾ ਸ਼ਿਕਾਰੀ ਸਾਂ ਮੈਂ ਬੜਾ ਵੱਡਾ ਪਾਪੀ ਸਾਂ ਹਾਂਜੀ ਮਹਾ ਪਾਪ ਤੇਰ ਮੈਂ ਦੇਖੋ ਮੋਹ ਮਨ ਅਚਰਜ ਭਇਓ ਵਿਸ਼ੇਖੋ ਤੇ ਬੜਾ ਵੱਡਾ ਅਚਰਜ ਵਰਤਿਆ ਮੇਰੇ ਪਾਪਾਂ ਤੋਂ ਪਤਾ ਨਹੀਂ ਪਰਮੇਸ਼ਰ ਨੇ ਕੀ ਕਰੋਪੀ ਕਰ ਦਿੱਤੀ ਮੇਰੇ ਤੇ ਮੇਰਾ ਸਰੀਰ ਹੀ ਬਦਲ ਦਿੱਤਾ ਰੱਬ ਨੇ ਗੱਜ ਕੇ ਆਖੋ ਵਾਹਿਗੁਰੂ ਉਹਨੇ ਆਪਣੇ ਵੱਲੋਂ ਹੀ ਗੱਲ ਕਹਿ ਦਿੱਤੀ ਜੀ ਹਾਂਜੀ ਤੁਵ ਘਰ ਕੋ ਭੋਜਨ ਅਰ ਬਾਰੀ ਖਾਵਤ ਹੀ ਪਲਟਿਓ ਤਨ ਨਾਰੀ ਤੇ ਪਤਾ ਨਹੀਂ ਕੀ ਗੱਲ ਰੱਬ ਨੇ ਮੇਰਾ ਸਰੀਰ ਬਦਲ ਦਿੱਤਾ ਤੇ ਨਾਲ ਇਹ ਵੀ ਆਖਿਆ ਵੀ ਮੈਂ ਤੇ ਤੇਰੇ ਵਿੱਚ ਵੀ ਬੜੇ ਮਹਾਨ ਪਾਪ ਵੇਖੇ ਹੈ ਕਹਿੰਦੇ ਰਾਜਾ ਬਿਕਰਮਜੀਤ ਕਹਿੰਦਾ ਕਿਉਂ ਕਹਿੰਦੀ ਪਾਪ ਤਾਂ ਤੇਰੇ ਵਿੱਚ ਵੀ ਹੈਗੇ ਹੈ ਤੇਰੇ ਘਰ ਦਾ ਪ੍ਰਸ਼ਾਦਾ ਛਕਦੀ ਹਾਂ ਬੰਦੇ ਤੋਂ ਬਿਸਤਰੀ ਬਣ ਗਈਆਂ ਅੱਜ ਕੇ ਆਖੋ ਗੱਲ ਕੀ ਜਿੱਥੇ ਉਹਨੇ ਆਪਣੀ ਗੱਲ ਸਿੱਧ ਕੀਤੀ ਉਹਨੇ ਰਾਜੇ ਨੂੰ ਵੀ ਘੇਰ ਲਿਆ ਜੀ ਨਾਲੇ ਜੀ ਪਤਾ ਨਹੀਂ ਕਹਿੰਦੀ ਤੇਰੇ ਪ੍ਰਸ਼ਾਦੇ ਵਿੱਚ ਕੀ ਹੈ ਕਿਹੜਾ ਪਾਪ ਸੀਗਾ ਤੇਰੇ ਪ੍ਰਸ਼ਾਦੇ ਵਿੱਚ ਖਾ ਖਾ ਕੇ ਸਰੀਰ ਹੀ ਬਦਲ ਗਿਆ ਕਈਆਂ ਦਾ ਸਰੀਰ ਰੋਗੀ ਹੋ ਜਾਂਦਾ ਮੇਰਾ ਤਾਂ ਸਰੀਰ ਹੀ ਤੇਰੇ ਪ੍ਰਸ਼ਾਦੇ ਕਰਕੇ ਬਦਲ ਗਿਆ ਹਾਂਜੀ ਪੁਰਖ ਦੇਹ ਕਰ ਦੀਜੈ ਮੋਹੀ ਹੁਣ ਮੈਨੂੰ ਨਹੀਂ ਪਤਾ ਮੈਨੂੰ ਮੁੜ ਬੰਦਾ ਬਣਾ ਗੱਜ ਕੇ ਆਖੋ ਵਾਹਿਗੁਰੂ ਰਾਜਾ ਬਿਕਰਮਜੀਤ ਭਜਨ ਕਰਨ ਵਾਲਾ ਸੀਗਾ ਜੀ ਉਹ ਕਹਿੰਦੀ ਮੈਨੂੰ ਨਹੀਂ ਪਤਾ ਮੈਨੂੰ ਬੰਦਾ ਬਣਾ ਮੁੜ ਮੈਨੂੰ ਮੁੜ ਬੰਦਾ ਬਣਾ ਮੈਂ ਤਾਂ ਤੇਰੇ ਘਰ ਦਾ ਖਾ ਖਾ ਕੇ ਵੇਖ ਕੀ ਬਣ ਗਈ ਹਾਂ ਹਾਂਜੀ ਨਤ ਮੈਂ ਮਰੋਂ ਅਗਰ ਅਬ ਤੋਹੀ ਨਹੀਂ ਤੇ ਮੈਂ ਹੁਣੇ ਹੀ ਕੁਝ ਖਾ ਕੇ ਤੇਰੇ ਸਾਹਮਣੇ ਮਰ ਜਾਵਾਂਗੀ ਅਤੇ ਮੇਰੀ ਹੱਤਿਆ ਦਾ ਦੋਸ਼ ਤੇਰੇ 'ਤੇ ਆਏਗਾ ਜੀ ਵੇਖ ਲਓ ਗੱਲ ਸੱਚੀ ਕੋਈ ਵੀ ਨਹੀਂ ਕਰਨ ਦਿਆ ਜੀ ਗੱਜ ਕੇ ਆਖੋ ਵਾਹਿਗੁਰੂ ਗੱਲ ਕਿੱਧਰੋਂ ਦੀ ਕਿੱਧਰ ਨੂੰ ਤੁਰ ਪਏ ਜੀ ਪਰ ਕਾਰਨ ਕੀ ਹੈ ਇਸ ਇਸਤਰੀ ਦੇ ਮਨ ਵਿੱਚ ਦਇਆ ਆਈ ਸੀ ਵੀ ਉਸ ਬੱਚੇ ਦਾ ਭਲਾ ਹੋ ਜਾਏ ਜੀ ਹਾਂਜੀ ਸੁਣ ਮਹੀਪ ਮਨ ਹੋਵੇ ਬਿਸਮਾਨਾ ਬਿਕਰਮਜੀਤ ਬੜਾ ਤੰਗ ਹੋ ਗਿਆ ਹੈ ਇਹ ਕੀ ਬਣ ਗਿਆ ਮੇਰੇ ਨਾਲ ਹਾਂਜੀ ਮਹਿਦ ਸ਼ੋਕ ਮਹਿ ਭਾਗਲਤਾਨਾ ਉਹ ਉਸ ਇਸਤਰੀ ਦੀ ਗੱਲ ਸੁਣ ਕੇ ਸੱਚ ਮੰਨ ਬੈਠਾ ਤੇ ਸਾਧ ਸੰਗਤ ਜੀ ਉਹਦੇ ਮਨ ਵਿੱਚ ਸ਼ੋਕ ਲੱਗ ਗਿਆ ਅਫਸੋਸ ਹੋਣ ਲੱਗ ਪਿਆ ਉਹਨੂੰ ਹਾਂਜੀ ਕਰੋ ਯਤਨ ਮੈਂ ਨਹਿ ਤਜ ਪ੍ਰਾਨਾ ਤੇ ਉਹ ਕਹਿਣ ਲੱਗਾ ਵੀ ਮੈਂ ਯਤਨ ਕਰਾਂ ਇਹ ਤੇ ਮਰ ਜਾਏਗੀ ਜਾਂ ਮਰ ਜਾਏਗਾ ਤੇ ਮੇਰੇ ਤੇ ਦੋਸ਼ ਆਏਗਾ ਇਹਦੇ ਮਰਨ ਦਾ ਹਾਂਜੀ ਬਹੁ ਚਿੰਤਾ ਕਰ ਬਹੁ ਰਬ ਖਾਨਾ ਤੇ ਬੜੀ ਚਿੰਤਾ ਕਰਕੇ ਫਿਰ ਉਹਨੇ ਇੱਕ ਗੱਲ ਕਹੀ ਜੀ ਹਾਂਜੀ ਇਮਦੇ ਧੀਰਜ ਰਾਤ ਗੁਜ਼ਾਰੀ ਉੱਠਿਓ ਪ੍ਰਾਂਤ ਕੀਨਸ ਤਬ ਤਿਆਰੀ ਚੜ ਤੁਰੰਗ ਪਰ ਬਨ ਮਹਿ ਗਯੋ ਇਤ ਉਤ ਦੇਖਤ ਵਿਚਰਤ ਭਇਓ ਗੱਜ ਕੇ ਆਖੋ ਵਾਹਿਗੁਰੂ ਤੇ ਸਾਧ ਸੰਗਤ ਜੀ ਉੱਥੇ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਕਹਿੰਦੇ ਰਾਤ ਉਹਨੇ ਪੂਰੀ ਕੀਤੀ ਜੀ ਘੋੜੇ 'ਤੇ ਚੜ੍ਹ ਕੇ ਜੰਗਲ ਵਿੱਚ ਗਿਆ ਅਤੇ ਇੱਧਰ ਉੱਧਰ ਵੇਖਣ ਲੱਗ ਪਿਆ ਜੀ ਕੁਛ ਤਾਂ ਪਾਰਥੀ ਬੈਠੇ ਉਹ ਸੋਏ ਹੁਣ ਉੱਥੇ ਉਹ ਹੀ ਸ਼ਿਕਾਰੀ ਬੈਠਾ ਹੈ ਜੀ ਉਹ ਹੀ ਸ਼ਿਕਾਰੀ ਬੈਠਾ ਹੈ ਹਾਂਜੀ ਤਪ ਹਿਤ ਬੇਸ ਤਾਪਸੀ ਹੋਏ ਗੱਜ ਕੇ ਆਖੋ ਵਾਹਿਗੁਰੂ ਪਰ ਇੱਕ ਮਹੀਨਾ ਹੋ ਗਿਆ ਸੀ ਜੰਗਲ ਵਿੱਚ ਬੈਠਿਆਂ ਜਿਹੜੇ ਕੁਦਰਤੀ ਵਾਤਾਵਰਣ ਵਿੱਚ ਰਹਿੰਦੇ ਉਹਨਾਂ ਦੇ ਕੇਸ ਵੱਧਦੇ ਆ ਜੀ ਕੇਸਾਂ ਵਿੱਚ ਵਾਧਾ ਹੋ ਜਾਂਦਾ ਜੀ ਉਹਦੇ ਕੇਸ ਵੱਧ ਗਏ ਅਤੇ ਉਹਦਾ 'ਤੇ ਧਿਆਨ ਜੁੜਿਆ ਹੋਇਆ ਸੀਗਾ ਜੀ ਸ਼ਿਕਾਰੀ ਦਾ ਜੀ ਹੈ ਸ਼ਿਕਾਰੀ ਸੀਗਾ ਉਹ ਨਾਮ ਜਪਣ ਲੱਗ ਪਿਆ ਉਹਦਾ ਧਿਆਨ ਜੁੜ ਪਿਆ ਜੀ ਹੁਣ ਨਾਮ ਦੀ ਵਡਿਆਈ ਵੇਖਿਓ ਜਰਾ ਹਾਂਜੀ ਮਹਿਪਤ ਨੇ ਅਵਲੋਕ ਅਸੀਨਾ ਮਹਿਪਤ ਨੇ ਅਵਲੋਕ ਅਸੀਨਾ ਹਾਂਜੀ ਜਾਨ ਤਪੀ ਪਦ ਬੰਧਨ ਕੀਨਾ ਮਹੀਨੇ ਇੱਕ ਦਾ ਫਰਕ ਪਿਆ ਜੀ ਰਾਜਾ ਇਸੇ ਬੰਦੇ ਨੂੰ ਲੈ ਕੇ ਗਿਆ ਸੀਗਾ ਵੀ ਇਹਨੂੰ ਸਜ਼ਾ ਦੇਣੀ ਹੈ ਜਾਂ ਕੁਝ ਮਹੀਨਿਆਂ ਦਾ ਫਰਕ ਪੈ ਗਿਆ ਹੋਏਗਾ ਇੱਕ ਮਹੀਨੇ ਤੋਂ ਤਾਂ ਸੱਚੇ ਛੁੱਟਿਆ ਜੀ ਇਸੇ ਬੰਦੇ ਨੂੰ ਸਜ਼ਾ ਵਾਸਤੇ ਲੈ ਕੇ ਗਿਆ ਅਤੇ ਕੁੱਟ ਪਵਾਈ ਸੀਗੀ ਬੈਠਾ ਉਹ ਰੱਬ ਦਾ ਭਜਨ ਕਰਨ ਦਿਆ ਅਤੇ ਰਾਜਾ ਉਹ ਰਾਜਾ ਉਹਨੂੰ ਮੱਥਾ ਟੇਕਣ ਦਿਆ ਜੀ ਗੱਜ ਕੇ ਆਖੋ ਵਾਹਿਗੁਰੂ ਉਹਨੇ ਪਛਾਣਿਆ ਨਹੀਂ ਵੀ ਇਹ ਉਹੀ ਸ਼ਿਕਾਰੀ ਹੈ ਹਾਂਜੀ ਹੋਏ ਅਨਿਸ਼ਚਿਤ ਸੋ ਥਿਰ ਰਹੇ ਹੋ
ਮਹੀਪਤ ਸੋ ਕੁਛ ਕਹਿਓ ਨਾ ਰਹਿਓ। ਤੇ ਸਾਧ ਸੰਗਤ ਜੀ ਉਹ ਇੱਛਾ ਰਹਿਤ ਉੱਥੇ ਬੈਠਾ ਰਿਹਾ, ਉਹਨੇ ਵੇਖ ਲਿਆ ਵੀ ਇਹ ਰਾਜਾ ਬਿਕਰਮਜੀਤ ਹੈ, ਇਹ ਇੱਥੇ ਆ ਗਿਆ ਤੇ ਹੈ ਇਕੱਲਾ ਅੱਜ, ਪਰ ਉਹ ਕੁਝ ਨਹੀਂ ਬੋਲਿਆ ਤੇ ਚੁੱਪ ਕਰਕੇ ਦਸਵੇਂ ਪਾਤਸ਼ਾਹ ਕਹਿੰਦੇ ਬੈਠਾ ਰਿਹਾ। ਹਾਂਜੀ, ਸਾਦਰ ਤਹਿ ਚੜਾਏ ਕਰ ਲਿਆਯੋ, ਹਾਂਜੀ, ਨਿਜ ਗਾਦੀ ਪਰ ਆਨ ਬਿਠਾਯੋ। ਗੱਜ ਕੇ ਆਖੋ ਵਾਹ, ਵੇਖੋ ਰੱਬ ਦੇ ਭਜਨ ਦੀ ਮਿਹਰ, ਰੱਬ ਦੀ ਮਿਹਰ, ਰੱਬ ਦੀ ਬੰਦਗੀ ਦੀ ਮਿਹਰ। ਰਾਜੇ ਨੇ ਸੋਚਿਆ ਵੇਖੋ ਹੈ ਥੋੜ੍ਹੀ ਜਿਹੀ ਉਮਰ ਹੈ, ਕਿੰਨਾ ਭਜਨ ਕਰਨ ਦਿਆ, ਅਤੇ ਮੈਂ ਕਿਹੜਾ ਕੋਈ ਅਜੇ ਗੁਰੂ ਧਾਰਿਆ, ਇੰਨੇ ਭਜਨ ਕਰਨ ਵਾਲੇ ਨੂੰ ਮੈਂ ਆਪਣਾ ਗੁਰੂ ਧਾਰਨ ਕਰ ਲੈਂਦਾ ਜੀ। ਉਹ ਗਿਆ ਰਾਜ ਮਹਿਲਾਂ 'ਚ ਅਤੇ ਸਾਧ ਸੰਗਤ ਸਵਾਰੀ ਲਿਆਂਦੀ, ਜੰਗਲ ਵਿੱਚ ਲਿਆਂਦਾ, ਹੱਥ ਜੋੜ ਕੇ ਕਹਿੰਦਾ ਮਹਾਂਪੁਰਖੋ ਕਰਨੀ ਤਾਂ ਭਗਤੀ ਹੈ, ਆਓ ਮੇਰੇ ਰਾਜ ਮਹਿਲਾਂ ਵਿੱਚ ਗੱਦੀ 'ਤੇ ਬਹਿ ਕੇ ਭਗਤੀ ਕਰੋ, ਕਹਿੰਦਾ ਤੁਸੀਂ ਰਾਜ ਭਾਗ ਸੰਭੋ, ਮੈਂ ਚੱਲਾਂ ਇੱਥੋਂ, ਕਹਿੰਦਾ। ਹਾਂਜੀ, ਸਭ ਸਚਵਨ ਕੇ ਸੰਗ ਬਖਾਨਾ, ਇਹ ਮਮ ਗੁਰ ਹੈ ਤਪੀ ਮਹਾਨਾ। ਆਪਣੀ ਗੱਦੀ 'ਤੇ ਉਹਨੂੰ ਬਿਠਾ ਦਿੱਤਾ, ਵੇਖ ਲਓ ਖੇਡ ਖੇਡ, ਉਹਨੇ ਮਨ 'ਚ ਫੁਰਨਾ ਬਣਿਆ, ਸ਼ਿਕਾਰ ਕਰਨਾ ਛੱਡ ਦੇਣਾ, ਮੈਂ ਡੰਡ ਸਹਿ ਕੇ ਭਾਰ ਉਤਾਰਨਾ, ਕੁਝ ਸਮਾਂ ਕੈਦ 'ਚ ਵੀ ਰਿਹਾ, ਇੱਕ ਇਸਤਰੀ ਨੇ ਦਇਆ ਕੀਤੀ, ਕੈਦ ਤੋਂ ਛੁੱਟ ਗਿਆ, ਫਿਰ ਭਗਤੀ ਕਰਨ ਲੱਗ ਪਿਆ। ਅਤੇ ਰੱਬ ਦੀ ਮਿਹਰ ਵੇਖੋ, ਜਿਸ ਰਾਜ ਭਾਗ ਵਿੱਚ ਉਹਨੂੰ ਕੈਦ ਵਿੱਚ ਰੱਖਿਆ, ਉਸੇ ਰਾਜ ਭਾਗ ਵਿੱਚ ਰਾਜੇ ਨੇ ਗੱਦੀ 'ਤੇ ਬਿਠਾ ਦਿੱਤਾ ਜੀ ਉਹਨੂੰ ਜੀ। ਰਾਜ ਭਾਗ ਵੀ ਉਹ ਹੈ, ਵਿੱਚ ਜੁੜਿਆ ਕੀ ਜੀ, ਗੱਜ ਕੇ ਆਖੋ ਵਾਹਿਗੁਰੂ, ਵਿੱਚ ਜੁੜਿਆ ਕੀ, ਵਿੱਚ ਭਗਤੀ ਜੁੜ ਗਈ ਜੀ, ਭਗਤੀ ਜੁੜ ਗਈ, ਇੱਕ ਦੀ ਦਇਆ ਦੂਜੇ ਦੀ ਭਗਤੀ ਜੁੜ ਗਈ। ਉਹਨੇ ਸਾਰੇ ਸਿਪਾਹੀਆਂ ਨੂੰ ਇਹ ਗੱਲ ਕਹੀ। ਹਾਂਜੀ, ਹਟ ਕੇ ਮੈਂ ਨਾ ਆਏ ਹਾਂ ਜਾਵਦ, ਕਹਿਣ ਲੱਗੇ ਮੇਰੇ ਗੁਰੂ ਨੇ, ਮਹਾਨ ਤਪੀਸ਼ਰ ਨੇ, ਮੈਂ ਕੁਝ ਸਮੇਂ ਲਈ ਬਾਹਰ ਜਾ ਰਿਹਾ, ਜਿੰਨਾ ਚਿਰ ਤੱਕ ਮੈਂ ਵਾਪਸ ਨਹੀਂ ਆਵਾਂਗਾ। ਇਸ ਆਗਿਆ ਹੈ ਰਹੇ ਹੋ ਤਾਵਦ, ਤੇ ਤੁਸੀਂ ਇਸ ਮੇਰੇ ਗੁਰੂ ਦੀ ਸੇਵਾ ਕਰਨੀ ਤੇ ਇਹਦੀ ਆਗਿਆ ਵਿੱਚ ਰਹਿਣਾ ਹੈ ਜੀ। ਹਾਂਜੀ, ਹੁਣ ਉਹ ਬੀਬੀ ਦਾ ਕੀ ਬਣਦਾ, ਰਾਜੇ ਬਿਕਰਮਜੀਤ ਦਾ ਕੀ ਬਣਦਾ, ਅਤੇ ਸ਼ਿਕਾਰੀ ਨੂੰ ਤਾਂ ਵੈਸੇ ਥਾਂ ਮਿਲ ਗਈ ਜੀ, ਉਹ ਸ਼ਿਕਾਰੀ ਤਾਂ ਸ਼ਿਕਾਰੀ ਰਿਹਾ ਹੀ ਨਹੀਂ ਜੀ, ਉਹ ਤਾਂ ਸੰਤ ਬਣਿਆ ਪਿਆ, ਨਾਮ ਜਪ ਜਪ ਕੇ ਉਹਨੂੰ ਗੁਰੂ ਵਾਲੀ ਥਾਂ 'ਤੇ ਅਗਲੇ ਨੇ ਬਿਠਾਇਆ। ਹੁਣ ਅੱਗੋਂ ਕੀ ਹੁੰਦਾ ਉਹ ਆਪਾਂ ਕੱਲ੍ਹ ਨੂੰ ਸੁਣਾਂਗੇ ਜੀ, ਅੱਗੋਂ ਕੀ ਹੁੰਦਾ ਕੱਲ੍ਹ ਸੁਣਾਂਗੇ। ਵੇਖ ਲਓ ਭਜਨ ਬੰਦਾ ਮਨ ਲਾ ਕੇ ਕਰੇ ਅਤੇ ਰੱਬ ਦਾ ਭਜਨ ਬੜੀਆਂ ਵਡਿਆਈਆਂ ਬੰਦੇ ਨੂੰ ਦੇ ਦਿੰਦਾ ਜੇ, ਗੱਜ ਕੇ ਆਖੋ ਵਾਹਿਗੁਰੂ, ਪਰ ਇਹ ਹੁੰਦਾ ਨਹੀਂ ਬੰਦੇ ਕੋਲੋਂ ਜੀ। ਧਰੂ ਜੀ ਅਜੇ ਘਰੋਂ ਹੀ ਤੁਰੇ ਅਤੇ ਪਿਓ ਕਹਿੰਦਾ ਅੱਧਾ ਰਾਜ ਲੈ ਲਾ, ਧਰੂ ਜੀ ਦੀ ਭਗਤੀ ਬੜੀ ਸੀ ਪਿਛਲੇ ਜਨਮਾਂ ਦੀ, ਉਹ ਕਹਿੰਦੇ ਅਜੇ ਤੁਰਿਆ ਅਤੇ ਅੱਧਾ ਰਾਜ ਭਾਗ ਮਿਲਿਆ, ਜੇ ਕਰਾਂਗਾ ਤਾਂ ਪਤਾ ਨਹੀਂ ਕੀ ਮਿਲੇਗਾ। ਉਹਨਾਂ ਫਿਰ ਭਜਨ ਕੀਤਾ, ਆਪਾਂ ਵੀ ਵਾਹਿਗੁਰੂ ਜੀ ਦੀ ਬੰਦਗੀ ਕਰਿਆ ਕਰੀਏ, ਸਭ ਇੱਛਾ ਮਨੋਰਥ ਫਲ ਪੂਰੇ ਹੋ ਜਾਣਗੇ। ਗੁਰੂ ਵਾਹਿਗੁਰੂ, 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 ਵਾਹਿਗੁਰੂ। ਤਿੰਨਾਂ ਜਿੰਨਾ ਭਜਨ ਕੀਤਾ ਬੜੀ ਬੜੀ ਤਾਕਤ ਮਿਲੀ ਉਹਨਾਂ ਨੂੰ। ਧੰਨ ਮਾਤਾ ਜੀ, ਮਾਤਾ ਜੀ ਤੋਂ ਜਿਹਨੇ ਸਰੀਰ ਤਿਆਗਿਆ ਉਹ ਵੀ ਪ੍ਰਸੰਗ ਸੁਣਿਆ। ਪੰਕਤੀ ਪੜ੍ਹ ਦਿਓ, ਖਿਮਾ ਮੰਗੀਏ। ਨਿਰਮਲ ਜੋਤ ਤਿੰਨ ਪ੍ਰਾਣੀਆਂ, ਹੋਏ ਚੱਲੇ ਜਨਮ ਸਵਾਰ ਜੀਓ, ਹੋਏ ਚੱਲੇ ਜਨਮ ਸਵਾਰ ਜੀਓ। ਜਪੋ ਨਿਰਮਲ ਜੋਤ ਤਿੰਨ ਪ੍ਰਾਣੀਆਂ, ਹੋਏ ਚੱਲੇ ਜਨਮ ਸਵਾਰ ਜੀਓ, ਹੋਏ ਚੱਲੇ ਜਨਮ ਸਵਾਰ ਜੀਓ। ਮਹਾਰਾਜ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨੀ। ਸਾਰੀ ਸੰਗਤ ਦੋਵੇਂ ਹੱਥ ਜੋੜ ਕੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।